फेसबुक ते ऐसा फेथ कीता गल निकली होर दी होर मियाँ, फेसबुक ते ऐसा फेथ कीता गल निकली होर दी होर मियाँ, मोबाइल फोना दी ऐसी रीत चली रहा किसे दा किसे ते नहीं जोर मियाँ, मुंडे कुड़ियाँ आपस दे विच चैट कर दे ते माँ बाप नू समझ दे ढोर मियाँ, हर वेल रहिंदे कई मोबाइल उत्ते ते गल हो गई आ होर दी होर मियाँ ते गल हो गई आ होर दी होर मियाँ। फेसबुक के नफे नुकसान की गल कर दिया हुई इन लाइनों मैं हाजिर हाँ जी जगतार सिंह जग्गी। सब तो पहला जस पंजाबी देखने वाले ते पंजाबी माँ बोलन प्यार करने वाले प्यारे प्यारे पंजाबियों नूं मेरे वल्लों हमेशा की तरह प्यार भरी सत श्री अकाल नमस्कार आदाब सलाम हैलो है ते नाल दी नाल बहुत बहुत निघा स्वागत अज्ज दे इस लाइव शो दे विच। लाइव शो च हाजिर हाँ जी। असल च यह भी अज्ज विशा सानू मिलिया हैगा, मैं फ्रिज नूं गया सीगा, फ्रिज नूं तो हुण थोड़ी देरी हुई आया, लगभग रोज़ कित ना कि चक्कर हों और बहुत वधिया लगता जो सारे मिलते गिलते हैं। तो फिर सानू किसी ने कहा भी भाई एक सुप्रीम कोर्ट वालों हुण बयान आया सी पिछे जे कि यूट्यूब ते ते फेसबुक ते पैंदे गंद बारे सुप्रीम कोर्ट कुछ नहीं कर सकता। जो गंद अजकल फेसबुक ते यूट्यूब ते इंटरनेट ते पिया वा, जिहड़े चैनलों ते पिया वा फेसबुक वालियां ते, अज उन्हां दी गल करांगे। पर उदू पहलां गल करिए राजनीति की गल कर लैने, चलो पहलां वी मलूका ते जगमीत बराड़ का पेचा जिहा पिया सी, उत्थों मलूका साहब मतलब मौर तो लड़ना चाहुंदे सी चोण ते उत्थों टिकट देती जगमीत बराड़ नूं ते उह रामपुरा फूल तो कहिंदे मेरे मुंडे दे दिओ इदां गल्लबात वाह वाह चलदी चलदी ते उहनां दा बयान आ गया भाई मैं लड़ूंगा तो मौर तो ही लड़ूंगा मलूका कहिंदा, ते नहीं तो फिर मैं चोण नहीं लड़नी। तो उदू बाद जिवें आम रवायत है कि उदू बाद फिर जगमीत बराड़ उन्हां दे घर गया ते जाके जफ्फी वाली फोटो एक पाउंदे हुंदे सारे सारे नवजोत सिद्धू ने पाई सी कैप्टन दे नाल, तो सारे जफ्फी वाली फोटो पाउंदे आ ते वी आ लो जी साडी सुलह हो गई। तो जफ्फी वाली फोटो दे विच जिहड़ा बंदा जिहदे घर गया हुंदा उहदा रिएक्शन देख के पता लग जांदा वी इह किन्ना कु चा इहनूं तेरे आउण दा भाई घरे, ते गल दिल दे विच उहने उपरों तों उहने कहता बई मेरे नाल हुण मेरे नाल ने मलूका साहब ते मेरी नाल चोण दे पूरा जिताउणगे। पर यह नहीं पता भाई मलूका साहब ने जिहड़ी 10,735 गाल कढ़ी होनी दिल दे विच वी काका कोई नहीं पाला जिन्नियां जफ्फियां पाउणियां दसूंगा तैनूं वोटां दे अंदर ते की किन्ना कि जिताउणा ते किन्ना कि हराउणे आ। सो ये चीज़ां जिहड़ियां हैगियां आम राजनीति विच चलदियां उह चली जांदियां। ते उधरों सिद्धू साहब जिहड़े ने उह वी कहिंदे सुच्चे मूँह ही आ गए उत्थों दिल्लियों, उह मिले मुले नहीं राहुल गांधी। तो हुण अगला हुण देखो की हुंदा, तो भाई साहब जिदा ना उत्थों अंदरों कोई बाहर पुलिस का पहरा होवे तो अंदरों बंदा निकलता भी हाथ खड़े करके तहानू तो सारे बाहर आ जाओ भाई हरीश रावत, तो लगता भी तहानू हाथ खड़े करके तो पंजाब दे विच दिल्ली चले गया कि भाई मेरे वास दा कम है नहीं कोई होर आ जू तो पावे कम सूत आ जाए भी ये ना तो कैप्टन सूत आउंदा तो ना ही सिद्धू साहब सूत आउंदे ने। हुण अगे देखो इन्हां दा की बनदा, पर कुछ ना कुछ हल निकलना चाहिए। जिथे राजनीति खबर भगवंत मान की भी चुप्पी जी है वो काफ़ी लोगों ने तो रौल रौल पाता फेसबुक पर भाई आप छड़ गया आप छड़ के करूँ की सोचने वाली गल ये है। फिर उदू बाद भी एक रौला पिया जी कैप्टन नाल मुलाकात कराई है उन्होंने सुखपाल खहरे ने, पर मैनू नहीं लगता कोई इदा करूँगा क्योंकि वो जी गल सियाने कहिंदे आ भी कई बार आप ही असं अपना काम खराब कर लें आपके पैर से कुहाड़ी मार लें। यह भी आने वाले दिन मेरे ख्याल सितंबर शुरू हो गया, सितंबर के पहले हफ्ते के काफ़ी कुछ सारिया राजनीतिक पार्टियां का क्लीयर हो जाएगा। तो उधरों सुखबीर बादल साहब तड़ टिकटा वंडन लगे हुए हैं, तो भगवंत का एक बयान जहा से कहता कई तो बूहा ला लेंगे तो बूहा लग्या भी होन के उपर की टिकट अंदर सड़न सुखबीर बादल साहब भी आ लगे और टिकट देती तो लड़ना तुम वो उन्होंने बयान करने का अलग स्टाइल हैगा। नाल दी नाल मैं प्रोग्राम की शुरुआत तो पहला एक दुखदाई खबर जी हैगी वो भी तुहाडे नाल सांझी करनी चाहुंदा। बहुत सारे लोगों को पता होएगा तकरीबन जिहड़ा प्रोग्राम हुंदा सी हालांकि ना चाहुंदे होए भी उहदा कोई लॉजिक नहीं सी हुंदा प्रोग्राम दा, ते बिग बॉस की मैं गल करदा देखदे मेरे ख्याल सारे ही होणगे जिन्हों आदत पै जांदी है चंद्र लड़दे लुड़दे वाहवा हुंदे सीगे, ते उहदे च बिग बॉस 13 दा जिहड़ा विजेता सी सिद्धार्थ शुक्ला मुंडा 40 सालां दा सीगा ते उह डैथ होई कहिंदे हार्ट अटैक हो गया एकदम पता ही नहीं लगता। सो भाई सब तो पहला सबक तो यही है मैं ये 2-3 बंदियां दे नां दिंदा हुंदा भी जिहड़े बहुत कहिंदे कहाउंदे हैगे आ ते उहनां तों सानूं सिक्ख्या लैणी चाहीदी है। एक तो मैं हमेशा गल करदा हुंदा साडे हरविंदर रियार साहब की
कि वह भी देखो बहुत छोटी उम्र अचानक ही चल गए, की करना कराना सब कुछ इतने प्या पुआ रह जाता। तो दूजा हुण सिद्धार्थ शुक्ला की गल करिए, वह भी हुण वैल नोन परसनैलिटी सी, बहुत सैलीब्रिटी कह सकते असी पूरा बॉलीवुड का, तो वह भी एकदम ही रातों रात ही चल गए ने। सो सानू भी सारयां नू ये चीज़ ध्यान च रखनी चाहिए है, कोई पता नहीं किहदी कदों वारी आ जानी है। सो गुस्से गुले जिहड़े हैगे ने वो सानू किसी दे नाल जिहड़े नहीं रखने चाहिए। हुण गल करिए जी, मैं जिवें गल की है सानू वह कहिंदे जी फेसबुक के उपर तुसी जिहड़ा सवाल, तो उन्होंने ये पूछा भी फेसबुक तो तुसी देखदे हो, मैं कहा जी देखदा हां। हुण इन्होंने फेसबुक दे विच ही यूट्यूब करता फिट, जिहड़ियां वीडियो वूडियो हुंदियां कई कुछ ही फिट करता। फेसबुक का तुसी पेज जो खोलोगे कंप्यूटर से खोलोगे जां फोन से खोलोगे तो उस तो 5-7 ऑप्शन आ जांदियां। एक तो वह आ जिहड़ियां किसी ने पोस्टां पाईआं हुंदियां, नाल ही वह आ रिकमेंडेड फॉर यू, जिहो जिहे टेस्ट दे तुसी वीडियो देखदे उहो जिहे वीडियो आ जांदियां। नाल दी नाल एक आ जांदा वी टोटल वीडियो आ जांदियां, वीडियो आ जांदियां पाईआं होईआं, नाल ही उहदे आ जांदा एक होर सोच जां दबाओगे तो उत्थे गेमां आ जांदियां बच्चे वालीआं। तो मतलब कहण दा फेसबुक दा जिहड़ा हैगा बहुत ज़्यादा रुझान हो गया, और उहदे ते सब तो जिहड़ी माड़ी गल है, चंगी गल भी हैगी है। वैसे तो वो कहिंदे भी एक फेसबुक ही रह गई, बाकी सब कुछ भांडे विच वड़ गया, इत्थों ही अजकल पता लगता तो किहड़ा जंपिया तो किहड़ा गड्डी चढ़ गया, किहदे कुत्ते ने कि दंदी वड्डी आ ते किहदे इश्के दा सप्प लड़ गया, कौन फेल हो गया ते कौन 12वीं कर गया, ये सारा कुछ फेसबुक ते पता लगता। और इहदे च कोई अति कथनी भी नहीं हैगी, क्योंकि जिहड़ा बंदा कोई पहलां हुंदा सी खबर लैके आउणी, अखबार की गल करिए ते अखबार दे विच देनी, रात नूं खबर छपनी, सवेरे बंद लोकां ने पढ़नी, कईआं ने लेट उठना। ते टीवी की गल करिए, टीवी दा भी यही हाल हुंदा सी, खबर लई आ किसी बंदे ने, उदू बाद उहनूं कीता, उदू बाद टीवी को भेजी, टीवी वालियां ने फिर अगले दिन फिर खबर खुबर चलाई, तो नाल दी नाल ये हुंदा सी। हुण अजकल टीवी भी इन्ने फास्ट हो गए तो उहदे च खबर जिहड़ी हैगी आ मिंटो मिंटी सारी नाल दी नाल आ जांदी आ, ते इह इक चंगा रुझान भी है। पर एक जिहड़े फेसबुक वाले चैनल ने, यूट्यूब चैनल जिहड़ा ने अपने खोले ने, उन्हां तों सच्ची मुच्ची और आउंदे सारे देखदे आ, बच्चे भी देखदे, आपां भी देखदे आ, कुड़ियां भी देखदियां, बुढ़ियां भी देखदियां, उह सारयां नूं आउंदी आ नोटिफ उह चीज़ जिहड़ी कोई भी आउंदी आ इहो जी। और पाकिस्तान दे जिहड़े कई इदां दे चैनल, उन्होंने तो कम यह फड़िया कि कुड़ियां छड्डियां होईआं ने जिहड़ियां मां लोकां दे विच जांदियां ने, सवाल इहो जिहे पुठे पुछणे, डबल मीनिंग सवाल पुछणे, तो वो लोग वो जो देखते हैं भी ये तो भाई व्यू ही बहुत हो गए, लखां दे विच व्यू है गया, और कहिंदे भी उहदे पैसे आउंदे यूट्यूब तो फिर उन्होंने, तो फिर और हद ही है। कई वीडियो इहो जिहियां हुंदियां तुसीं देख के तो उन्हूं कह सकते भी ये भी भाई किहड़े बेवकूफ ने आ, पर उहदे भी लखां दे विच देखण वाले हुंदे ने। तो देखण वाले दी असीं गल बाद च करांगे, फिर किस दिन करांगे भी देखण वालियां दा की हुंदा की नहीं हुंदा डिटेल जिहड़ी हैगी आ। पर अज जिहड़ी असीं गल करनी आ, अज करनी आ इहनां दा हल कोई तुहाडी नज़र च होवे फेसबुक ते चैनलां ते, ते जिहड़े यूट्यूब वाले चैनलां ते, जिहदा जी जो करदा यूट्यूब वाले हजे चक दिंदे आ कंप्लेंट करो तां उह कंटेंट हटा दिंदे आ। जिहड़े वैसे चैनल ने उन्होंने फेसबुक ते पा के, तो उन्हां दा कोई सिर पैर, उन्हें जिहनूं मर्जी गालां कढ़नियां हुण बैठ के मिंट च गालां कढ के ते चलो जी पा ती, ते उह गालां गुलां वाले लोग देखते भी ज़्यादा आए भी अच्छा अच्छा सवाद लैन वास्ते एक दूजे नूं शेयर करते हैं, आह देख फलाने की आ ठोक दी मंजी फलाने की फलाना मंजी ठोकने वाला काम जिहड़ा शुरू हो गया, एक काम रुझान बहुत माड़ा, बड़े वड्डे वड्डे वायर पै जांदे उदू बाद। पर ये करिए कि जिवें इच गल आ गई आ, ये भी एक जिवें असीं रोटी पानी खाने पानी पीने तो उहदे वांगू एक जरूरी हिस्सा बन गया साडे इहदा समाज का कह लो साडे जरूरत कह लो। पर बाहले लोग अजे भी हैगे जिन्हां कोल फेसबुक वगैरह नहीं हैगी, उन्हां कोल सिर्फ फोन सुनने का तो उन्ना की टाइम हुंदा उही करदे ने। पर बहुत लोग ऐसे ने जिवें पहलां वी गल कीती सी इंडिया दे विच ऐसे ने, इत्थे सिर शाम दे 5-6 वजदे कैलीफोर्निया दे विच टन टन मैसेज शुरू हो जाते हैं गुड मॉर्निंग जी नाल दिल दुल जे बना के, तो बड़े दुखी हो ना उन्होंने ब्लॉक कर सकते बंदे इहोजे ने, कई तो रिस्पैक्टेड ने बजुर्ग ने उन्होंने ब्लॉक भी नहीं कर सकते, उन्होंने ये लगता भी भाई जे असी मैसेज ना किया तो बंदे ने उठना ही नहीं है। एक रुझान ये चलिया, दूजा रुझान ये चलिया तड़के उठ के जां पैण वेले बंदे ने धार्मिक 5-7-10-8-10-12-15-16 फोटोआं कढ़णियां कितों जां कितें उन्हूं आईआं हुंदियां जां उत्ते लिखिया हुंदा वी इहनूं तुसीं दसां जणिआं नूं अगे करोगे तो तुहानूं कोई चंगी खबर मिलेगी।
एक यहोज रोज़ एक दो योजना फोटो 15-20 कट्ठिया ही आदि ने टन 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 कर दी। मैं तो फोन सैलेंट लाया हूँ, मेरे घर भी सैलेंट हूँ, मैं दफ्तर भी सैलेंट हूँ, गड्डी जो तो भी सैलेंट रिंग मैं कहीं लाई नहीं हैगी, जो कॉल मिस हो जाए वापस कर ली दी और रिंग जो टोन टोन कही तो बड़ा काम खराब होंगे। और एक लेडीज़ ने कहते ब्याह कराया, एक बंदे की डैथ हो गई तो दूजा विआह करा लिया तो वो जो घर वाला 24 घंटे फेसबुक से लगा रहा, उसने उतो भी दुखी होकर तलाक ले लिया। तीजा विआह कराने लगी जो किसी जनानी ने पूछा भाई फिर विआह करा दी तू, मैंने पता लगे तेरे पहला विआह होए सी उन्होंने की बनया। वो कहते पहला रब नू प्यारा हो गया तो कहती दूजा कहता कहते जी फेसबुक नू प्यारा हो गया। तो कहती हूँ जो तीजा तू कर रही है तो यदि की गरंटी है फेसबुक नू प्यारा नहीं होगा जो फेसबुक नहीं चला। नहीं नहीं कहती मैं हूँ विआह बहुत देख के सोच समझ के कर सकती कर रही हाँ तो वह फेसबुक चला नहीं। वो कहते भी चला नहीं ये अलग गल है, तो जे विआह तो बाद चला लग पे फिर की करेंगी। कहती वह चला ही नहीं सकता, वो कहते भी फेसबुक चला क्यों नहीं सकता। कहती मैं ऐसे बंदे ना विआह करा रही जिसे दोनों हाथ ही है नहीं। दसो ये नौबत आ गई है, हालांकि हाथ हो गए बंदा काम करूँ नौकरी करूँ पैसे लियाऊगा चार तो करूँगा, तो पर यह नौबत आ गई भी फेसबुक तो बचने वास्ते भी यह जिहड़ा विआह बिना हाथों तो कहते करा रही गल सच्ची नहीं हैगी। उदा उदा दसन दसन वास्ते होंगी है आ गल सच्ची हो सकती जी। अगली मैं तुहानू सांझी करनी है किसी मुंडे दे फैमिली दे विच प्यो नू मुंडे दे नू हार्ट अटैक दा एकदम हार्ट अटैक आया, वो डिग पिया तो माँ वो कहती चक वे फटाफट गड्डी कढ इनू हॉस्पिटल ले लिए। वो कहता एक मिनट मम्मी एक मिनट है बस माड़ा जहा ए फोटो खिंच के नाल दे सैल्फी करके मैं एक मिनट फेसबुक पर पा देव फादर हैव ए हार्ट अटैक गोइंग टू हॉस्पिटल। जब पाया पुया तो चक के हॉस्पिटल लै गए, हॉस्पिटल पहुँचे जो करते करो तो गड्डी बहन लगे जो पहल जान लगे करो तो उदो फिर कहता मैं स्टेटस पा दा अपडेट कर देव हॉस्पिटल करते करते चल गया जी। तो उत्थे पहुँचे तो कहते जी तुम लेट हो गए 5-7 मिनट जे पहल आ जाते तो इन्हें बच जाना सगा तो हूँ यह डैथ हो गई घर में लै जाओ। वो कहते भी चल हूँ घर लै चलीए फिर फोन करिए। नहीं नहीं कहता एक मिनट हर फोन करने की लड़ आप हमने पाल फोटो पा लिया के फादर डैड वैरी सैड तो बस इदा पा के तो स्टेटस पाता तो बाद आ गए घरें जो कर लगे तो वह कहें भी इनू हूँ करो फोन करो तो वह कहें भी मुंडा कहता देखो किन्ने लाइक पाए पापा की फोटो डैथ की फोटो पापा किन्ने लाइक पाए। कहते जींदे जी तो किसी ने इन लाइक नहीं किया हूँ फोटो लाइक करता ला कहती ऐ कर मेरे ना भी विआह तो बाद कद फोटो खिंचा ही नहीं चल हूँ मरे मरण तो बाद ही फोटो खिंचते मैं भी फेसबुक पर पानी हाँ देख ली इस फोटो तेरे वाली फोटो पद लाइक मतलब आह गल् जड़िया ये बेशक सचिया नहीं है पर संबोलिक जरूर है भी ये चीज़ा एदू घट भी नहीं है जो अभी सोशल मीडिया वरतते हैं तो एदू घट भी नहीं है लगभग यही चीज़ा सारिया है। फेसबुक का जिक्र असी अक्सर करते रही सोशल मीडिया का जिक्र तुहाडा अक्सर करते रही यह भी जिक्र किया कि शिव कुमार बटालवी जिहड़ा उन्हें लिखा सी कि एक मैं जिहड़ा गीत सी उहदा मैनू तेरा शबाब लै बैठा रंग गोरा गुलाब लै बैठा वो एक अंतरा आता वो कि वेल जद भी मिली है फर्जा तो तेरे मुख की किताब लै बैठा भी जो वेला हों तेरे मुख की किताब लै बैठा तो अजक हिसाब न लाइए तो फेस मुख मैंने फेस तो किताब मैंने बुक तेरे मतलब फेसबुक लैके बैठा तो अजक फर्जा फुर्जा तो वेल मिलने कड़ी गल है फेसबुक वास्ते तो वेल ही वेल है और चोरी लै जाते मोबाइल जिमें पहला भी कई बार जिक्र किए मोबाइलों के ना ही कई तरह के फिट किए होंगे रिंगटोन का एक बड़ा रवाज आया से बड़ा कसूता जहा बहुत वो भी समा रहा रिंगटोन हैलो ट्यून वक् वक् लाने का तो पर अज का साडा विषय यह होएगा ये बारे थोड़ा की विचार हैगा जो फेसबुक से बहुत ज़्यादा गंद पै गया सोशल मीडिया के उपर गंद जरा पा रहे हैं लोग फेक आईडिया बनाने का बड़ा रवाज है फेक आईडिया बनाने का कोई न्याणा कहता ना न्याणा उन्होंने कहता पापा मेरिया जड़िया फेसबुक से आईडिया ना 11 आईडिया तो कहता मैं ही करा फिर 11 आईडिया तो कहता एक मेरी असली है 10 नकली है 11 आईडिया वो कहता मैं की करा फिर 11 आईडिया तेरिया यार तू मैं मैनू क्यों दस रहा मैं कहता इस करके दस रहा भी जी पूजा रोज़ कॉफ़ी पर बुला रहे हो ना मैस इनबॉक्स के मैसेज कर करके वो मैं ही हाँ उन्होंने छड़ दौ बोला यहोजे इन्ने के सामने आए ने इन्ने कु हज़ार लखा केस सामने आए ठगिया के भी कुड़िया बन के ठगते हैं
ਜਦੋਂ ਫੋਨ 'ਤੇ ਗੱਲ ਕਰਦੇ ਆ ਤਾਂ ਉਦੋਂ ਫਿਰ ਜਿਹੜੇ ਹੈਗੇ ਨੇ ਫੋਨ 'ਤੇ ਗੱਲ ਕਰਦੀਆਂ ਹੀ ਨਹੀਂ। ਇਹੋ ਜਿਹੇ ਵੀ ਬੜੇ ਕੇਸ ਸਾਹਮਣੇ ਮੈਂ ਅੱਜ ਪੜ੍ਹ ਰਿਹਾ ਸੀ ਆਰਟੀਕਲ ਫੇਸਬੁੱਕ ਦੇ, ਵੀ ਉਹ ਕੋਈ ਅਨਮੈਰਿਡ ਮੁੰਡਾ ਸੀ ਫੇਸਬੁੱਕ 'ਤੇ, ਉਹਨੇ ਕਿਹਾ ਵੀ ਚਲੋ ਇੱਦਾਂ ਗੱਲਬਾਤ ਹੋ ਗਈ ਅਨਮੈਰਿਡ ਨਾਲ, ਵਿਆਹ ਕਰਾਉਣਾ ਵਿਆਹ ਕਰਾਉਣਾ, ਅਤੇ ਉਹ ਗਿਫਟ ਗੁਫਟ ਸ਼ੁਰੂ ਹੋ ਗਏ ਵਿਆਹ ਕਰਾਉਣਾ ਵਿਆਹ ਕਰਾਉਣਾ। ਅਤੇ ਜਦੋਂ ਉਹ ਕਹਿੰਦਾ ਵੀ ਉਹਨੂੰ ਫੋਨ ਕੀਤਾ ਅਤੇ ਜਦੋਂ ਗਾਂਹ ਘੂਖ ਪੜਤਾਲ ਕੀਤੀ ਉਸ ਫੋਨ ਨੰਬਰ 'ਤੇ, ਤਾਂ ਪਤਾ ਲੱਗਾ ਜੀ ਉਹ ਤਾਂ ਪਹਿਲੇ ਦੋ ਨਿਆਣੇ ਤੋਂ ਪਤਾ ਨਹੀਂ ਪਹਿਲਾਂ ਕਿੰਨਿਆਂ ਨੂੰ ਵਿਆਹ ਦਾ ਲਾਰਾ ਲਾ ਕੇ ਅਤੇ ਉਹ ਕਰ ਚੁੱਕੀ ਹੈ। ਕੁੜੀਆਂ ਮੁੰਡੇ ਇਹਦੇ 'ਚ ਕੋਈ ਵੀ ਘੱਟ ਨਹੀਂ। ਸਾਡਾ ਅੱਜ ਦਾ ਵਿਸ਼ਾ ਫੇਸਬੁੱਕ 'ਤੇ ਪੈਂਦੇ ਗੰਦ ਬਾਰੇ ਤੁਹਾਡਾ ਕੀ ਵਿਚਾਰ ਆ, ਇਹਦਾ ਕੋਈ ਹੱਲ ਤੁਹਾਨੂੰ ਲੱਗੇ ਤਾਂ ਜ਼ਰੂਰ ਸਾਨੂੰ ਦੱਸਿਓ ਕਿਵੇਂ ਇਹ ਤੋਂ ਬਚਿਆ ਜਾ ਸਕਦਾ। ਔਰ ਜੇ ਅਸੀਂ ਕਹੀਏ, ਅਸੀਂ ਇਹ ਸਲਾਹ ਦੇਈਏ ਕਿਸੇ ਨੂੰ ਵੀ, ਭਾਈ ਤੂੰ ਇਹ ਬੰਦ ਕਰ ਦੇ, ਤੂੰ ਚਲਾਇਆ ਹੀ ਨਾ ਕਰ, ਤਾਂ ਮੈਨੂੰ ਨਹੀਂ ਲੱਗਦਾ ਕੋਈ 100 ਦੇ ਵਿੱਚੋਂ ਇੱਕ ਬੰਦਾ ਵੀ ਮੰਨੂਗਾ। ਸੋ ਲੱਗਦਾ ਤੁਹਾਨੂੰ ਕੀ ਆ ਇਹਦੇ ਬਾਰੇ? ਸਾਨੂੰ ਸਾਡੇ ਕਿਸੇ ਮਿੱਤਰ ਨੇ ਅੱਜ ਕਿਹਾ ਕਿ ਭਾਈ ਤੁਸੀਂ ਇਹਦੇ ਬਾਰੇ ਵੀ ਤੁਸੀਂ ਜ਼ਰੂਰ ਅਵੇਅਰ ਕਰੋ ਲੋਕਾਂ ਨੂੰ, ਘੱਟੋ ਘੱਟ ਉਸ ਗੰਦ ਤੋਂ ਕਿਵੇਂ ਬਚਿਆ ਜਾ ਸਕਦਾ, ਇਹਦੇ ਬਾਰੇ ਤੁਸੀਂ ਹੱਲ ਅੱਜ ਦੱਸਣਾ। ਅਕਸਰ ਆਪਾਂ ਕੋਈ ਨਾ ਕੋਈ ਵਿਸ਼ਾ ਇਸੇ ਤਰ੍ਹਾਂ ਲੈ ਕੇ ਆਈਦਾ। ਹੋਰ ਗੱਲਾਂ ਤਾਂ ਇਹਦੀਆਂ ਫੇਸਬੁੱਕ ਦੀਆਂ ਗੱਲ ਕਰੀਏ ਤਾਂ ਗੱਲਾਂ ਮੁੱਕਦੀਆਂ, ਜਿੰਨਾ ਮਰਜ਼ੀ ਭਾਵੇਂ 2 ਘੰਟੇ ਲੱਗੇ ਰਹੋ, ਮੈਨੂੰ ਇੰਨੀਆਂ ਕੁ ਗੱਲਾਂ ਯਾਦ ਹੈਗੀਆਂ ਪਹਿਲਾਂ ਤੁਹਾਡੇ ਨਾਲ ਸਾਂਝੀਆਂ ਵੀ ਕੀਤੀਆਂ ਹੋ ਸਕਦੀਆਂ, ਕਈ ਤਾਂ ਕਈ ਨਵੀਆਂ ਵੀ ਹੋ ਸਕਦੀਆਂ, ਪਰ ਆਪਾਂ ਜਿਹੜਾ ਹੈਗਾ ਉਹ ਤੁਹਾਡੀਆਂ ਕਾਰਨਾਂ ਜਿਹੜੀਆਂ ਲਵਾਂਗੇ, ਤੁਹਾਡੀ ਵਿਚਾਰ ਜਿਹੜੇ ਉਹ ਜ਼ਰੂਰ ਜਾਣਾਂਗੇ। ਪਰ ਫਿਲਹਾਲ ਇੱਕ ਬ੍ਰੇਕ ਲੈਂਦੇ ਹਾਂ, ਦੇਖਦੇ ਰਹੋ ਜਸ ਪੰਜਾਬੀ ਜੀ। ਹਾਜ਼ਰਾਂ 'ਤੇ ਗੱਲਬਾਤ ਚੱਲ ਰਹੀ ਆ ਸੋਸ਼ਲ ਮੀਡੀਆ ਦੀ, ਖਾਸ ਤੌਰ 'ਤੇ ਸੋਸ਼ਲ ਮੀਡੀਆ ਦੀ ਨਹੀਂ ਗੱਲ ਉੰਨੀ ਚੱਲ ਰਹੀ, ਸੋਸ਼ਲ ਮੀਡੀਆ ਗੱਲ ਪਹਿਲਾਂ ਵੀ ਕੀਤੀ ਸੀ, ਗੱਲ ਚੱਲ ਰਹੀ ਹੈ ਸੋਸ਼ਲ ਮੀਡੀਆ 'ਤੇ ਪੈਂਦੇ ਗੰਦ ਦੀ, ਕਿਵੇਂ ਇਹਦਾ ਹੱਲ ਹੋ ਸਕਦਾ। ਔਰ ਅਸੀਂ ਇਹ ਚੀਜ਼ ਅਕਸਰ ਦੇਖਣ ਦੇ ਵਿੱਚ ਆਈ ਹੈ, ਇੱਕ ਇਹ ਵੀ ਇੱਕ ਖਾਸ ਤੌਰ 'ਤੇ ਉਹਦੇ 'ਚ ਨਾਮ ਕੋਈ ਕੁੜੀਆਂ ਦੇ ਰੱਖ ਕੇ, ਕੁੜੀਆਂ ਵੀਡੀਓ ਦੇ ਵਿੱਚ ਹੈਗੀਆਂ ਨੇ ਔਰ ਲਾਈਵ ਗੱਲ ਕਰਦੀਆਂ ਨੇ, ਤਾਂ ਉਹਨਾਂ ਨੂੰ ਕਹਿੰਦੇ ਵੀ ਅਸੀਂ ਸਾਨੂੰ ਤੁਸੀਂ ਮੇਰੀ ਸਾਡੀ ਵੀਡੀਓ ਤੁਸੀਂ ਸ਼ੇਅਰ ਕਰੋ, ਫਿਰ ਅਸੀਂ ਤੁਹਾਨੂੰ ਆਪ ਕਾਲ ਕਰਾਂਗੇ। ਉਹ 'ਚ ਨਾਲ ਮੈਸੇਜ ਜਿਹੜੇ ਧੜੇ ਥੱਲਾ ਥੱਲੇ ਧੜਾ ਧੜ ਮੈਸੇਜ ਧੜੇ ਆਉਂਦੇ ਨੇ ਬਹੁਤ ਜ਼ਿਆਦਾ, ਅਤੇ ਉਹ ਇੱਕ ਹਾਵੀ ਕੰਮ ਲੋਕਾਂ ਨੇ ਫੜਿਆ ਹੋਇਆ। ਔਰ ਕਿਹਾ ਇਹ ਜਾਂਦਾ, ਮੈਨੂੰ ਤਾਂ ਹੁਣ ਪਤਾ ਨਹੀਂ ਹਜੇ ਇੱਦਾਂ ਦਾ ਕੋਈ ਪੱਕਾ ਵੀ ਇਹਦੇ 'ਚ ਪੈਂਦੇ ਪੈਸੇ ਪੂਸੇ ਆਉਂਦੇ ਯੂਟਿਊਬ ਵੱਲੋਂ, ਤਾਂ ਹੁਣ ਜੇ ਇਹੋ ਜਿਹੇ ਗੰਦ ਦੇ ਪੈਸੇ ਆਉਂਦੇ ਤਾਂ ਫਿਰ ਯੂਟਿਊਬ ਨੂੰ ਥੋੜ੍ਹਾ ਬਹੁਤ ਸੋਚਣਾ ਚਾਹੀਦਾ। ਆ ਜਿਹੜਾ ਮਾਰਕ ਜੁਕਰਬਰਗ ਹੈਗਾ ਆਪਣੇ ਇੱਥੇ ਕੈਲੀਫੋਰਨੀਆ ਭਾਈ ਸਾਹਿਬ ਹੈਗੇ ਨੇ, ਅਤੇ ਉਹਨੇ ਕਦੇ ਸੋਚਿਆ ਵੀ ਨਹੀਂ ਹੋਣਾ ਵੀ ਇੰਨੀ ਇਹਦੀ ਫੇਸਬੁੱਕ ਦੀ ਮੈਂ ਬਣਾ ਦਿੱਤੀ ਆ, ਵੀ ਇਹਦੀ ਇੰਨੀ ਬੇਕਦਰੀ ਕਹਿ ਲਓ ਜਾਂ ਇੰਨੀ ਬੁਰੀ ਵਰਤੋਂ ਦੁਰਵਰਤੋਂ ਜਿਹੜੀ ਲੋਕ ਕਰਨਗੇ, ਉਹਨੇ ਕਦੇ ਸੋਚਿਆ ਵੀ ਨਹੀਂ ਹੋਣਾ। ਔਰ ਵਾਕਿਆ ਹੀ ਬਹੁਤ ਸਾਰੇ ਲੋਕ ਸਿਰਫ ਅਤੇ ਸਿਰਫ ਇਹਦੀ ਦੁਰਵਰਤੋਂ ਕਰਨ ਵਾਸਤੇ ਬੈਠੇ ਨੇ, ਬਹੁਤ ਸਾਰੇ ਲੋਕ ਇਸ ਗੱਲ ਦਾ ਸਿਰਫ ਫਾਇਦਾ, ਉਹਨਾਂ ਨੂੰ ਕੋਈ ਫਾਇਦਾ ਨਹੀਂ ਹੁੰਦਾ, ਕਈਆਂ ਨੂੰ ਕਿਸੇ ਕੰਮ ਦਾ ਕੋਈ ਫਾਇਦਾ ਨਹੀਂ, ਸਿਰਫ ਸਵਾਦ ਮਨ ਦਾ ਭੁੱਸ ਪੂਰਾ ਕਰਨ ਲਈ, ਰੂਹ ਦੀ ਖੁਰਾਕ ਹੈ। ਕਿਸੇ ਨਾ ਕਿਸੇ ਧਰਮ ਬਾਰੇ ਲਿਖ ਦਿਓ ਅਤੇ ਉਹ ਆਪਸ ਵਿੱਚ ਲੋਕ ਲੱਗੇ ਲੈਣ, ਲੱਗੇ ਰਹਿਣ, ਉਹਨੂੰ ਚਾਰ ਗਾਲਾਂ ਕੱਢਣ, ਦੂਜਾ ਉਹਨੂੰ ਕੱਢੇ, ਤਾਂ ਆਹ ਇੰਨਾ ਕੰਮ ਚੱਲਿਆ ਕਿ ਨਿਊਜ਼ੀਲੈਂਡ ਤੋਂ ਕਈ ਵਾਰੀ ਦੇਖੀ ਤਾਂ ਮੈਂ ਤਾਂ ਵੈਸੇ ਦੇਖਦਾ, ਤੂੰ ਤਾਂ ਘੱਟ ਹੀ ਹੈ, ਪਰ ਫਿਰ ਵੀ ਕਈ ਵਾਰੀ ਸਾਹਮਣੇ ਆ ਜਾਂਦੇ ਆ, ਉਹ ਜਿਉਂ ਲੱਗੇ ਹੁੰਦੇ ਸ਼ਰੇਆਂ ਵੀ ਲੋਕ ਇੱਕ ਦੂਜੇ ਨੂੰ ਇੱਕ ਦੂਜੇ ਨਾਂ ਲੈ ਕੇ, ਕੋਈ ਕਾਲੀਆਂ ਭੇਡਾਂ ਦੱਸਦਾ, ਕੋਈ ਚਿੱਟੀਆਂ ਭੇਡਾਂ ਦੱਸਦਾ, ਕੁਝ ਦੱਸਦਾ ਕੁਝ ਦੱਸਦਾ, ਉਹ ਲੜਾ ਕੇ ਆਪਣਾ ਉੱਲੂ ਸਿੱਧਾ ਕਰਦੇ ਨੇ। ਦਵਿੰਦਰ ਹੋਠੀ ਨੂੰ ਥੋੜ੍ਹੀ ਦੇਰ ਵਾਸਤੇ ਗੱਲ ਕਰਦੇ, ਕੱਲ੍ਹ ਤੁਹਾਡੀਆਂ ਵੀ ਆ ਗਈਆਂ ਕਾਫੀ ਸਾਰੀਆਂ, ਥੋੜ੍ਹੀ ਦੇਰ ਵਾਸਤੇ 2-4 ਮਿੰਟ ਲਈ ਉਹਨਾਂ ਗੱਲ ਕਰਕੇ ਅਤੇ ਫਿਰ ਆਪਾਂ ਕਾਲਾਂ ਵਾਲੇ ਪਾਸੇ ਚੱਲਾਂਗੇ। ਅਤੇ ਦਵਿੰਦਰ ਸਤਿ ਸ਼੍ਰੀ ਅਕਾਲ, ਸਵਾਗਤ ਹੈ, ਫ੍ਰੀ ਹੋ? ਹਾਂਜੀ ਸਤਿ ਸ਼੍ਰੀ ਅਕਾਲ ਭਾਅ ਜੀ, ਥੈਂਕ ਯੂ ਬਹੁਤ ਬਹੁਤ। ਦੇਖੋ ਜੀ, ਇਹ ਨਾਲੇ ਤੁਸੀਂ ਨਾਲੇ ਗੱਲਾਂ ਨਾਲੇ ਗੀਤ ਨਾਲੇ ਤੁਸੀਂ ਕੰਮ ਕਰੀ ਜਾਂਦੇ ਹੋ, ਨਾਲੇ ਟੀਵੀ 'ਤੇ ਆਈ ਜਾਂਦੇ ਹੋ, ਸਾਰੀ ਦੁਨੀਆ ਇੱਦਾਂ ਹੀ ਆ, ਸਾਰੀ ਇੱਦਾਂ। ਵਧੀਆ ਵਧੀਆ। ਅਤੇ ਕਿੰਨੀਆਂ ਫੇਸਬੁੱਕ ਆਈਡੀਆਂ ਕਿੰਨੀਆਂ ਤੁਹਾਡੀਆਂ? ਇਹ ਭਾਅ ਜੀ ਇੱਕੋ ਹੀ ਆ, ਅਤੇ 2 ਵਾਰੀ ਫੇਕ ਬਣੀ ਦਾ ਮੈਨੂੰ ਆ ਗਿਆ, ਅਤੇ ਉਹ ਆਪਾਂ ਨਾ ਉਹਨਾਂ ਡਿਲੀਟ ਕਰਵਾ ਦਿੰਦੀ ਕਹਿ ਕੇ, ਅਤੇ ਨਾਲ ਨਾਲ ਚਲੋ ਤੁਸੀਂ ਗੱਲ ਸਾਰੀ ਉੱਥੋਂ ਲਈ ਆ ਤੁਸੀਂ, ਅਤੇ ਉੱਦਾਂ ਤਾਂ ਆਪਣੇ ਤਕਰੀਬਨ ਜਿਹੜੇ ਆਪਣੇ ਦਰਸ਼ਕ ਫੇਸਬੁੱਕ ਵਰਤਦੇ ਆ ਉਹਨਾਂ ਨੂੰ ਪਤਾ ਹੀ, ਇਸ ਚੀਜ਼ ਦਾ ਪਤਾ ਹੀ ਹੈਗਾ, ਪਰ ਜੇਕਰ ਕਿਸੇ ਨੂੰ ਨਹੀਂ ਪਤਾ ਤੇ ਉਹਨੂੰ ਇਹ ਗੱਲ ਨੋਟ ਕਰ ਲੈਣੀ ਚਾਹੀਦੀ ਹੈ ਕਿ ਤੁਹਾਡੇ ਨਾਂ ਦੇ ਉੱਤੇ ਫੇਕ ਆਈਡੀਆਂ ਜਿਹੜੀਆਂ ਬਣ ਰਹੀਆਂ ਅੱਜ ਕੱਲ੍ਹ ਬਹੁਤ ਜ਼ੋਰਾਂ 'ਤੇ, ਉਹ ਤੁਹਾਡੀ ਫੇਸਬੁੱਕ ਤੋਂ ਤੁਹਾਡੀ ਪ੍ਰੋਫਾਈਲ ਫੋਟੋ ਚੱਕ ਕੇ ਜਿਹੜੀ ਫੋਟੋ ਤੁਸੀਂ ਲਾਈ ਆ ਉਹੀ ਫੋਟੋ ਉੱਪਰ ਲਾ ਗਏ, ਤੇ ਜਿੱਦਾਂ ਮਰਜ਼ੀ ਹੋ ਚਾਹੇ ਉੱਦਾਂ ਲੋਡ ਕਰ ਲੈਣ ਵਿੱਚੋਂ, ਜਾਂ ਉਹਨੂੰ ਉਹਦਾ ਸਕਰੀਨਸ਼ਾਟ ਲੈ ਕੇ ਉਹਨੂੰ ਫਿਲਟਰ ਫੁਲਟਰ ਕਰਕੇ ਉਹੀ ਫੋਟੋ ਉੱਪਰ ਲਾ ਕੇ, ਤਾਂ ਉਹੀ ਤੁਹਾਡੇ ਪਿੰਡਾਂ ਨੂੰ ਮੈਸੇਜ ਭੇਜਣ ਲੱਗ ਪੈਂਦੇ ਆ, ਤੇ ਕੱਲ੍ਹ ਨੂੰ ਤੁਹਾਡੇ ਨਾਂ ਥੱਲੇ ਕੁਛ ਵੀ ਉਹ ਲੋਡ ਕਰਦੇ, ਨਿਗਾਹ ਰੱਖੋ ਜਦੋਂ ਤੁਹਾਨੂੰ ਕਿਤੇ ਵੀ ਸ਼ੱਕ ਇਹਦਾ। ਨਹੀਂ ਨਹੀਂ, ਇੱਕ ਤਾਂ ਇਹਦਾ ਕਾਰਨ ਕੀ ਹੈ, ਫਾਇਦਾ ਕੀ ਉਹਨੂੰ? ਦੇਖੋ ਜੇ ਤੇ ਕੋਈ ਹੈਗਾ ਵੱਡਾ ਬੰਦਾ ਸੈਲੀਬ੍ਰਿਟੀ ਟਾਈਪ, ਉਹਨੂੰ ਤਾਂ ਬਲੈਕਮੇਲ ਕਰ ਲਾਂਗੇ ਉਹਦੇ ਯਾਰਾਂ ਦੋਸਤਾਂ ਨੂੰ। ਇੱਕ ਹੋਰ ਇੱਥੇ ਜਿਹੜਾ ਬਹੁਤ ਤਕੜਾ ਸਕੈਮ ਚੱਲ ਰਿਹਾ, ਉਹ ਜਿਹੜੇ ਗ੍ਰੈਂਡ ਪੇਰੈਂਟ ਨਹੀਂ ਹੈਗੇ, ਜਿਹੜੇ ਦਾਦੀ ਬਾਬੇ ਨਾਨੀਆਂ ਨੇ ਆ, ਉਹਨਾਂ ਨੂੰ ਉਹਨਾਂ ਦੇ ਪੋਤਾ ਪੋਤੀਆਂ ਦੋਹਾਂ ਦੋਤੀ ਬਣ ਕੇ ਉਹਨਾਂ ਨੂੰ ਫੋਨ ਕਰ ਰਹੇ ਆ ਵੀ ਅਸੀਂ ਆ ਫਸ ਗਏ ਆ, ਉਹਨਾਂ ਨੂੰ ਸੋਸ਼ਲ ਮੀਡੀਆ ਨਾਲ ਕੰਟੈਕਟ ਕਰ ਰਹੇ ਆ ਵੀ ਅਸੀਂ ਇੱਥੇ ਫਸ ਗਏ ਆ ਸਾਨੂੰ ਪੈਸੇ ਭੇਜੋ, ਤੇ ਬੜੀ ਬੜਾ ਉਹਨਾਂ ਨੂੰ ਕਈ ਕਈ ਬੰਦੇ ਲੁੱਟ ਲਏ ਆ, ਤੇ ਉਹ ਨਿਊਯਾਰਕ ਏਰੀਆ ਦੇ ਵਿੱਚ ਕਾਫੀ ਬੰਦੇ ਜਿਹੜੇ ਫੜੇ ਆ, 7-8 ਲੱਖ ਦਾ ਬੰਦਾ ਉਹਨਾਂ ਨੇ ਸਕੈਮ ਕਰ ਲਿਆ।
ਉਹ ਮਤਲਬ ਕਿ ਉਹ ਕੀ ਕਰਦੇ ਆ ਉਹ ਤਾਂ ਬਾਅਦ ਚ ਪਤਾ ਲੱਗੂ ਪਰ ਉਹ ਜਿੱਦਾਂ ਮੈਂ ਤੁਹਾਨੂੰ ਵੱਡਾ ਬੰਦਾ ਨਹੀਂ ਦਿਹਾੜੀ ਲਾਉਣ ਵਾਲਾ ਬੰਦਾ ਉਹ ਮਤਲਬ ਮੇਰੀ ਵੀ ਦੋ ਵਾਰੀ ਫੇਸਬੁੱਕ ਆਈ ਡੀ ਬਣ ਚੁੱਕੀ ਇੱਕ ਵਾਰੀ ਸਾਲ ਕੁ ਪਹਿਲਾਂ ਬਣੀ ਸੀ ਤੇ ਇੱਕ ਵਾਰੀ ਹੁਣ ਫੇਰ ਆਈ ਆ ਇਹ ਵੱਡੇ ਫੋਟੋਆਂ ਲੈ ਕੇ ਰੱਖੀਆਂ ਇਹ ਇਹ ਭਾਈ ਵੱਡੇ ਲੋਕਾਂ ਦੀਆਂ ਬਣਦੀਆਂ ਮੇਰੀ ਤਾਂ ਬਣੀ ਮੈਂ ਕਦੋਂ ਵੱਡਾ ਹੋਊਂਗਾ ਕਈ ਵਾਰੀ ਧਿਆਨ ਧਿਆਨ ਰੱਖਿਓ ਧਿਆਨ ਰੱਖਿਓ ਇਹ ਨਾ ਹੋਵੇ ਕਿ ਤੁਹਾਨੂੰ ਪਤਾ ਨਾ ਲੱਗੇ ਬਾਕੀ ਸਾਰੀ ਦੁਨੀਆ ਨੂੰ ਪਤਾ ਹੋਵੇ ਕਿ ਤੁਸੀਂ ਤੇ ਕੰਮ ਕੀਤਾ ਪਿਆ ਹਾਂ ਨਹੀਂ ਨਹੀਂ ਧਿਆਨ ਰੱਖਣੇ ਆਪਣਾ ਮਤਲਬ ਇਹ ਇੱਕ ਤਾਂ ਚਲੋ ਇਹ ਲੋਕ ਹੋ ਗਏ ਜਿਹੜੇ ਕਿਸੇ ਦੀ ਫੇਸਬੁੱਕ ਆਈ ਡੀ ਬਣਾ ਕੇ ਪਰ ਉਹ ਸਕੈਮ ਵੀ ਕਰ ਲੈਂਦੇ ਹੋਣਗੇ ਕਈ ਬਾਹਲੇ ਸਵਾਦ ਲੈਣ ਲਈ ਹੁੰਦੇ ਆ ਇੱਕ ਜਿਹੜੀ ਵੈਸੇ ਆਦਤ ਹੈ ਬਹੁਤ ਸਾਰੇ ਮੁੰਡਿਆਂ ਨੂੰ ਖਾਸ ਤੌਰ 'ਤੇ ਜਾਂ ਬੰਦਿਆਂ ਨੂੰ ਵੀ ਮੈਂ ਕਹਿੰਦਾ ਇਹ ਨਹੀਂ ਇਕੱਲੇ ਮੁੰਡਿਆਂ ਨੂੰ ਬਜ਼ੁਰਗਾਂ ਨੂੰ ਆਪਾਂ ਮੇਲ ਦੀ ਗੱਲ ਕਰਦੇ ਬੰਦਿਆਂ ਦੀ ਮਰਦਾਂ ਦੀ ਠੀਕ ਹੈ ਉਹਨਾਂ ਨੂੰ ਇੱਕ ਚਸਕਾ ਪਿਆ ਹੋਇਆ ਵੀ ਜਨਾਨੀਆਂ ਕੁੜੀਆਂ ਦੀਆਂ ਆਈਡੀਆਂ ਬਣਾ ਕੇ ਅਤੇ ਉਹ ਮੁੰਡਿਆਂ ਨਾਲ ਗੱਲਾਂ ਕਰਨ ਦਾ ਦੱਸੋ ਦੇਖੋ ਜਿਹੜੇ ਤੇ ਬਜ਼ੁਰਗ ਹੈ ਉਹ ਜਿਹੜੇ ਇਕੱਲਾਪਨ ਮਹਿਸੂਸ ਕਰਦੇ ਆ ਤੇ ਕੋਈ ਵੀ ਤਰੀਕਾ ਲੱਭਦੇ ਜਾਂ ਕਿੱਦਾਂ ਕਰਦੇ ਕਈ ਸ਼ਰਾਰਤੀ ਬੁੜੇ ਹੁੰਦੇ ਬਲਕਿ ਏਦਾਂ ਕਹਿੰਦੇ ਆ ਵੀ ਜਿੱਦਾਂ ਮੈਨੂੰ ਸ਼ੇਰ ਤੇ ਭੁੱਲ ਗਿਆ ਕਿ ਸ਼ੇਰ ਸੀ ਬਈ ਹੁਣ ਬਾਅਦ ਚਿੱਟੇ ਹੋਣ ਨਾਲ ਬੰਦਾ ਸਿਆਣਾ ਨਹੀਂ ਹੁੰਦਾ ਜਿਹੜੇ ਸ਼ਰਾਰਤੀ ਹੁੰਦੇ ਸਾਰੀ ਉਮਰ ਸ਼ਰਾਰਤੀ ਰਹਿੰਦੇ ਆ ਹਨਾ ਤੇ ਇੱਕ ਇਹ ਵੀ ਕੋਈ ਇਦਾਂ ਦਾ ਕੰਮ ਕਰਦੇ ਰਹਿੰਦੇ ਇਹ ਵੀ ਕਈ ਹੈਗੇ ਨਾ ਆਪਾਂ ਤਾਂ ਕਹਿੰਦੇ ਹੁੰਦੇ ਵੀ ਸਾਡਾ ਜਵਾਕ ਖਰਾਬ ਹੋ ਗਿਆ ਤਾਂ ਕਈ ਇਹ ਵੀ ਹੈਗੇ ਸਾਡਾ ਬੁੜਾ ਖਰਾਬ ਹੋ ਗਿਆ ਸਾਡਾ ਬੜਾ ਖਰਾਬ ਹੋ ਗਿਆ ਦੇਖੋ ਇਹ ਗੱਲਾਂ ਇਹ ਬੜੀਆਂ ਆਪਾਂ ਸੁਣੀਆਂ ਇਹ ਕਿ ਬਹੁਤ ਵਾਰੀ ਇਹੋ ਜਿਹੀਆਂ ਜਿਹੜੀਆਂ ਗੱਲਾਂ ਸਾਹਮਣੇ ਆਈਆਂ ਕਿ ਬੰਦੇ ਕਰ ਰਹੇ ਆ ਪਰ ਇੱਕ ਹੋਰ ਵੀ ਚੀਜ਼ ਆ ਜਿਹੜੀ ਇੱਕ ਨਾਲ ਵੀਡੀਓ ਕਾਲ ਵੀ ਜਿਹੜੀ ਆ ਰਹੀ ਹੈ ਤੁਹਾਨੂੰ ਪਤਾ ਨਾ ਹਾਂ ਮੈਂ ਉਹ ਵੀ ਮੈਂ ਜ਼ਿਕਰ ਕੀਤਾ ਕੁੜੀਆਂ ਜਿਹੜੀਆਂ ਬਹੁਤ ਵੱਡੇ ਪੱਧਰ ਤੇ ਔਰ ਲੋਕੀ ਥੱਲੇ ਧੜਾ ਧੜ ਜੇ ਤੁਸੀਂ ਮੈਸੇਜ ਦੇਖੋ ਮੈਸੇਜ ਹੀ ਮੈਸੇਜ ਮੈਸੇਜ ਹੀ ਮੈਸੇਜ ਨਹੀਂ ਭਾਜੀ ਵੀਡੀਓ ਕਾਲ ਕਰਦੀਆਂ ਆ ਉਸੇ ਵੇਲੇ ਦੂਜੇ ਪਾਸੇ ਰਿਕਾਰਡਿੰਗ ਇਧਰੋਂ ਤੁਸੀਂ ਹੁੰਦੇ ਆ ਉਧਰੋਂ ਦੋ ਚਾਰ ਤੁਹਾਡੇ ਨਾਲ ਉਧਰ ਦੀਆਂ ਗੱਲਾਂ ਕਰਨੀਆਂ ਜਾਂ ਮੁਰੇ ਕੱਪੜੇ ਘੱਟ ਪਾਏ ਹੁੰਦੇ ਆ ਜਾਂ ਨਾ ਪਾਏ ਹੁੰਦੇ ਨਾ ਉਹ ਤੁਸੀਂ ਇੱਕ ਵਾਰੀ ਉਹਨਾਂ ਚੈਟ ਕਰ ਲਿਆ ਉਹਨਾਂ ਨੇ ਉਧਰੋਂ ਰਿਕਾਰਡਿੰਗ ਕਰ ਲੈਣੀ ਜਾਂ ਮੁੜ ਕੇ ਤੁਹਾਨੂੰ ਉਹਦੇ ਤੇ ਬਲੈਕਮੇਲ ਲੱਗ ਪੈਂਦੇ ਕਰਨਾ ਇਹ ਇੰਡੀਆ ਦੇ ਵਿੱਚ ਕੇਸ ਸੁਣੇ ਆ ਕਦੋਂ ਇੰਡੀਆ ਦੇ ਵਿੱਚ ਨਾਮ ਬੜੇ ਕਸੂਤੇ 'ਚ ਰੱਖੇ ਹੁੰਦੇ ਜਿਵੇਂ ਨਾਮ ਜਿਵੇਂ ਪਹਿਲਾਂ ਨਹੀਂ ਹੁੰਦੇ ਸੀਗੇ ਮੁਜਰੇ ਵਾਲਿਆਂ ਦੀਆਂ ਉੱਦਾਂ ਦੇ ਨਾਮ ਨੂੰ ਜੇ ਰੱਖੇ ਉਹਦੀ ਆਈ ਡੀ ਦੇ ਇਹ ਇੱਥੇ ਇਹ ਚੱਲਿਆ ਆਪਣੇ ਇੰਡੀਆ 'ਚ ਬਹੁਤ ਵੱਡੇ ਪੱਧਰ 'ਤੇ ਪਾਕਿਸਤਾਨ ਦੇ ਵਿੱਚ ਹੈਗਾ ਜੀ ਉਹਨੂੰ ਟੀ ਆਰ ਪੀ ਇਕੱਠੀ ਕਰਨ ਵਾਸਤੇ ਕੁੜੀਆਂ ਲੋਕਾਂ ਜਾਂਦੀਆਂ ਉਹ ਸਵਾਲ ਪੁੱਠੇ ਪੁੱਠੇ ਪੁੱਛਦੀਆਂ ਨੇ ਡਬਲ ਮੀਨਿੰਗ ਜਾ ਅੱਛਾ ਅਸੀਂ ਮਾੜਾ ਹੋਰ ਰੱਖੋ ਅੱਛਾ ਦਵਿੰਦਰ ਅਸੀਂ ਫਟਾਫਟ ਕਵਿਤਾ ਵੱਲ ਜਾਣ ਤੋਂ ਪਹਿਲਾਂ ਇਹ ਵੀ ਇਹਦਾ ਹੱਲ ਕੀ ਹੈ ਦੇਖੋ ਹੱਲ ਭਾਅ ਜੀ ਇਹ ਆ ਵੀ ਜੇ ਤੁਸੀਂ ਸਮਾਰਟਫੋਨ ਜਾਂ ਕੰਪਿਊਟਰ ਵਰਤਦੇ ਆ ਤਾਂ ਤੁਹਾਨੂੰ ਨਾਲ ਸਮਾਰਟ ਹੋਣਾ ਪੈਣਾ ਨਹੀਂ ਇਹ ਜਿਹੜਾ ਗੰਦ ਪੈ ਰਿਹਾ ਜਿਹੜੀਆਂ ਸਕੈਮ ਹੋ ਰਹੇ ਜਾਂ ਕੁਛ ਹੋ ਰਿਹਾ ਉਹ ਵੱਖਰੀ ਗੱਲ ਹੈ ਜਿਹੜਾ ਗੰਦ ਪੈ ਰਿਹਾ ਨਹੀਂ ਭਾਅ ਜੀ ਇਹਦੇ ਵਿੱਚ ਦੇਖੋ ਹਰ ਇੱਕ ਚੀਜ਼ ਇੱਦਾਂ ਜਦੋਂ ਕੋਈ ਵੀ ਚੀਜ਼ ਆਉਂਦੀ ਨਾ ਦੁਨੀਆਂ ਦੇ ਉੱਤੇ ਵੀ ਇੱਦਾਂ ਹੀ ਆ ਕਈ ਅੱਜ ਕਹਿੰਦੇ ਆ ਕਿ ਵੀ ਜਿੱਦਾਂ ਪੰਜਾਬੀ ਗਾਇਕੀ ਦੇ ਵਿੱਚ ਜੀ ਗੰਦ ਪਾਤਾ ਗਾਉਣ ਵਾਲਿਆਂ ਨੇ ਕਈ ਚਮਕੀਲੇ ਦੇ ਵੇਲੇ ਕਹਿੰਦੇ ਸੀਗੇ ਕੋਈ ਜਦੋਂ ਹਨੀ ਸਿੰਘ ਹੁਣੀ ਆਏ ਉਹਨਾਂ ਨੂੰ ਕਹਿਤਾ ਪਰ ਜੇ ਕਈਆਂ ਦੀ ਵਿਚਾਰਧਾਰਾ ਇਹ ਵੀ ਆ ਵੀ ਜਦੋਂ ਵਾਰਿਸ ਸ਼ਾਹ ਨੇ ਹੀਰ ਲੈਕਤੀ ਸੀ ਗੱਲ ਤੋੜਨੀ ਪੈ ਗਈ ਅਸਤੋਂ ਹੀ ਕੋਈ ਲਿਮਿਟ ਨਹੀਂ ਨਾ ਕਿੱਥੇ ਤੱਕ ਆ ਤੇ ਕਿੱਥੋਂ ਗੱਲ ਸ਼ੁਰੂ ਹੁੰਦਾ ਜਾਂ ਕਿੱਥੇ ਤੱਕ ਵੱਧ ਤੋਂ ਵੱਧ ਆ ਹੁਣ ਹਨੀ ਸਿੰਘ ਦਾ ਗਾਣਾ ਲੱਗਣ ਜਿਹੜੇ ਪਹਿਲੇ ਗਾਣੇ ਆਏ ਗੱਲਾਂ ਦੇ ਕੱਪੜੇ ਨਹੀਂ ਪਾਏ ਮੰਨ ਕੇ ਉਦੋਂ ਗੱਲ ਕਰ ਲੈ ਕੇ ਸਾਡੇ ਬਾਰਾਂ ਤੱਕ ਫੀਰ ਦੇ ਅੰਗਾਂ ਦੇ ਨਾਂ ਲੈਤੇ ਸਾਰੀ ਮੈਂ ਜਿਹੜੀ ਗੱਲ ਚੀਜ਼ ਨਹੀਂ ਮੈਂ ਜਿਹੜੀ ਗੱਲ ਕਰ ਰਿਹਾ ਮੈਂ ਉਸੇ ਗੱਲ ਤੇ ਆ ਰਿਹਾ ਮੈਂ ਇਹਦੇ ਵਿੱਚ ਜਦੋਂ ਕਿਸੇ ਚੀਜ਼ ਦਾ ਫਾਇਦਾ ਹੁੰਦਾ ਨਾ ਉਹਦਾ ਨਾਲ ਨਾਲ ਨੁਕਸਾਨ ਵੀ ਹੁੰਦਾ ਕਿਸੇ ਨੂੰ ਆਪਾਂ ਰੋਕ ਨਹੀਂ ਸਕਦੇ ਹਾਂ ਤੁਹਾਡੇ ਨਾਲ ਕੋਈ ਕਰ ਰਿਹਾ ਤੁਸੀਂ ਉਹਨੂੰ ਬਲੌਕ ਕਰ ਸਕਦੇ ਆ ਜਿਹੜੀ ਮੇਨ ਚੀਜ਼ ਜਿਹੜੀ ਤੁਹਾਨੂੰ ਮੈਂ ਦੱਸ ਕੇ ਜਿਹੜੀ ਫੇਸਬੁੱਕ ਦੀ ਨਕਲੀ ਆਈ ਡੀ ਬਣ ਜਾਂਦੀ ਹੈ ਨਾ ਉਹ ਤੁਹਾਡੀ ਆਈ ਡੀ ਦੇ ਉੱਤੋਂ ਇੱਦਾਂ ਦੀਆਂ ਚੀਜ਼ਾਂ ਚਲਾਉਣ ਲੱਗ ਪੈਂਦੇ ਆ ਜਾਂ ਤੁਹਾਡੇ ਵੱਲੋਂ ਲੋਕਾਂ ਨੂੰ ਲਾਈਕ ਮਾਰੀ ਜਾਂਦੇ ਆ ਤਾਂ ਉਹ ਜਿਹੜੇ ਤੁਹਾਡੇ ਸੱਜਣ ਮਿੱਤਰ ਯਾਰ ਬੇਲੀ ਉਹੀ ਸਮਝਦੇ ਆ ਕਿ ਉਹ ਤੁਸੀਂ ਆ ਇਹਦੀ ਕੋਈ ਲਿਮਿਟ ਨਹੀਂ ਤੈਅ ਕਰਨੀ ਚਾਹੀਦੀ ਫੇਸਬੁੱਕ ਨੂੰ ਜਾਂ ਯੂਟਿਊਬ ਨੂੰ ਨਹੀਂ ਉਹਨਾਂ ਨੇ ਤੇ ਖੁੱਲ੍ਹਾ ਹੀ ਛੱਡਿਆ ਪਿਆ ਆ ਉਹ ਦੇਖੋ ਹੁਣ ਉੱਥੇ ਤਾਂ ਸਰਕਾਰਾਂ ਵੀ ਕਈਆਂ ਦੇਸ਼ਾਂ ਦੀਆਂ ਸਰਕਾਰਾਂ ਵੀ ਜ਼ੋਰ ਲਾ ਰਹੀਆਂ ਵੀ ਸਾਨੂੰ ਕੰਟਰੋਲ ਦੇ ਦਿਓ ਸਾਡੇ ਤੱਕ ਕਰ ਲੈਣ ਦਿਓ ਉਹ ਕਹਿੰਦੇ ਨਹੀਂ ਜੀ ਆਜ਼ਾਦੀ ਆ ਹਰ ਬੰਦੇ ਦੀ ਆਜ਼ਾਦੀ ਆ ਉਹ ਕਹਿੰਦੇ ਇੱਥੇ ਸਾਰਾ ਕੁਛ ਪਿਆ ਤੁਸੀਂ ਵਿੱਚੋਂ ਕੀ ਲੈਂਦੇ ਹੋ ਕਿਤੇ ਤੁਹਾਡੀ ਮਰਜ਼ੀ ਦੁਕਾਨ ਦੇ ਵਿੱਚ ਸਾਰਾ ਕੁਛ ਪਿਆ ਚਾਹੇ ਦੁਕਾਨ ਤੋਂ ਪਾਸੇ ਹੀ ਲੰਘ ਜਾਓ ਜੀ ਤੇ ਚਲੋ ਉਹ ਕਹਿੰਦੇ ਵੀ ਤੁਸੀਂ ਕੀ ਲੈਂਦੇ ਆ ਉਹ ਤੁਹਾਡੀ ਮਰਜ਼ੀ ਤੇ ਉਹ ਕਹਿੰਦੇ ਵੀ ਜੇ ਕਈਆਂ ਨੇ ਕਿਸੇ ਨੇ ਸਵਾਲ ਕੀਤਾ ਵੀ ਨਿਆਣੇ ਵਿਗੜਦੇ ਆ ਸਾਰਾ ਕੁਛ ਹੁੰਦਾ ਵੀ ਬੱਚੇ ਨੂੰ ਸਮਝ ਨਹੀਂ ਹੁੰਦੀ ਤੇ ਬੱਚੇ ਕਈ ਵਾਰੀ ਉਦਾਂ ਦੀਆਂ ਚੀਜ਼ਾਂ ਦੇਖਦੇ ਜਿਹੜੀਆਂ ਨਹੀਂ ਦੇਖਣੀਆਂ ਚਾਹੁੰਦੇ ਉਹ ਬਣਾਉਣ ਵਾਲਾ ਕਹਿੰਦਾ ਵੀ ਮੈਂ ਵੀ ਤਾਂ ਕਹਿੰਦਾ ਬੱਚਾ ਹੀ ਸੀ ਜਦੋਂ ਮੈਂ ਬਣਾਈ ਆ ਮੈਂ ਕਹਿੰਦਾ ਐਡੀ ਵੱਡੀ ਚੀਜ਼ ਬਣਾਤੀ ਮੈਂ ਤਾਂ ਵਿਗੜਿਆ ਨਹੀਂ ਸੋ ਤੁਸੀਂ ਕਿਸੇ ਪਾਸੇ ਵੀ ਜਾ ਸਕਦੇ ਕਿਸੇ ਪਾਸੇ ਜਾ ਸਕਦੇ ਸੁਪਰੀਮ ਕੋਰਟ ਨੇ ਇੰਡੀਆ ਦੇ ਵਿੱਚ ਕਹਿਤਾ ਨਾ ਸੁਪਰੀਮ ਕੋਰਟ ਨੇ ਬਿਆਨ ਦਿੱਤਾ ਵੀ ਪਤਾ ਨਹੀਂ ਵੀ ਇਹ ਲੋਕ ਜੱਜਾਂ ਨੂੰ ਐਵੇਂ ਬਦਨਾਮ ਕਰੀ ਜਾਂਦੇ ਆ ਤੇ ਇਹ ਇਹਦਾ ਯੂਟਿਊਬ ਦਾ ਤੇ ਫੇਸਬੁੱਕ ਤੇ ਕੋਈ ਕੰਟਰੋਲ ਨਹੀਂ ਕਰ ਸਕਦੇ ਅਸੀਂ ਚਲੋ ਕਵਿਤਾ ਵਾਲੇ ਪਾਸੇ ਚੱਲੀਏ ਤੁਸੀਂ ਬਿਜ਼ੀ ਹੋਣੇ ਹਾਂਜੀ ਕਵਿਤਾ ਤੇ ਆਪਾਂ ਅੱਗੇ ਸਾਂਝੀ ਕੀਤੀ ਮੈਂ ਨਵਾਂ ਸ਼ੇਅਰ ਲਿਖਿਆ ਉਹ ਤੁਹਾਡੇ ਨਾਲ ਮੈਂ ਸਾਂਝਾ ਕਰਦਾ ਪਹਿਲਾਂ ਜੀ ਕੋਈ ਨਹੀਂ ਕਹਿੰਦਾ ਵੀ ਵਾਹ ਵਾਹ ਮਾਰ ਕਰਕੇ ਬੋਲ ਜੀ ਨੇ ਫੇਸਬੁੱਕ ਬਣਾਈ ਜਿੰਦਾ ਰਹੇ ਹੋਏ ਵੀਰਿਆ ਵਾਹ ਵਾਹ ਤੇਰੀ ਕਮਾਈ
ਸਾਰੀ ਦੁਨੀਆ ਫਸ ਗਈ ਤੂੰ ਕਿਹਾ ਬੁਣਿਆ ਜਾ ਜਿੰਦਾ ਰਹਿ ਸੋਹਣਿਆ ਤੂੰ ਸੱਚੀ ਕਰੀ ਕਮਾਲ ਜਿੰਦਾ ਰਹਿ ਸੋਹਣਿਆ ਤੂੰ ਸੱਚੀ ਕਰੀ ਕਮਾਲ ਤੇ ਕਵਿਤਾ ਮੈਂ ਉਹੀ ਦੁਬਾਰਾ ਆ ਗਿਆ ਆਪਾਂ ਲਿਖੀ ਉਹੀ ਦੁਬਾਰਾ ਸਾਂਝੀ ਕਰਦੇ ਹਾਂ ਵਟਸਐਪ ਦਾ ਤਾਂ ਫਾਇਦਾ ਹੈ ਵਟਸਐਪ ਤੋਂ ਠੀਕ ਹੈ ਤੁਸੀਂ ਨਹੀਂ ਕਰ ਸਕਦੇ ਬਲੌਕ ਕਰ ਸਾਰਾ ਕੁਝ ਸਹੀ ਹੈ ਇੱਕ ਗਰੁੱਪ ਤੁਸੀਂ ਬਣਾ ਲੈਂਦੇ ਹੋ ਪਰਿਵਾਰ ਦਾ ਗਰੁੱਪ ਬਣਾ ਲੈਂਦੇ ਹੋ ਆਫਿਸ ਦੇ ਵਿੱਚ ਆਫਿਸ ਦੇ ਬੰਦਾ ਗਰੁੱਪ ਬਣਾ ਲੈਂਦੇ ਹੋ ਇੱਕ ਮੈਸੇਜ ਦੇਣਾ ਕੜਕ ਦੇਣੀ ਸਾਰਿਆਂ ਨੂੰ ਇਨਫੋਰਮੇਸ਼ਨ ਪਹੁੰਚ ਗਈ ਜੀ ਹਾਂਜੀ ਕਵਿਤਾ ਜੀ ਜੀ ਭਾਜੀ ਕਵਿਤਾ ਇਹੀ ਸੀਗੀ ਤੇ ਜਿੱਦਾਂ ਨਾ ਫੇਸਬੁੱਕ ਦੇ ਉੱਪਰ ਉਹਦੀ ਚੰਗੀਆਂ ਚੀਜ਼ਾਂ ਵੀ ਆ ਤੇ ਮਾੜੀਆਂ ਚੀਜ਼ਾਂ ਵੀ ਆ ਪਰ ਕਈ ਬੰਦੇ ਇੰਨੇ ਓਵਰ ਕੰਫੀਡੈਂਸ ਹੋ ਜਾਂਦੇ ਉਹਨਾਂ ਨੂੰ ਲੱਗਦਾ ਕਿ ਅਸੀਂ ਹੀ ਦੁਨੀਆਂ ਨੂੰ ਚਲਾ ਰਹੇ ਹਾਂ ਜੀ ਅਸੀਂ ਹੀ ਦੁਨੀਆਂ ਨੂੰ ਚਲਾ ਰਹੇ ਹਾਂ ਉਹ ਕਹਿੰਦਾ ਵੀ ਫੇਸਬੁੱਕ ਤੇ ਲੜੀ ਲੜਾਈ ਵੱਡੇ ਵੱਡੇ ਵੱਢ ਸੱਤੇ ਫੇਸਬੁੱਕ ਤੇ ਲੜੀ ਲੜਾਈ ਵੱਡੇ ਵੱਡੇ ਵੱਢ ਸੱਤੇ ਆਪੇ ਬਣੇ ਪ੍ਰੋਫੈਸਰ ਡਾਕਟਰ ਸਭ ਦੇ ਕੰਡੇ ਕੱਢ ਸੱਤੇ ਨਾ ਕੋਈ ਚਾਕੂ ਨਾ ਗੰਡਾਸੀ ਨਾ ਗੋਲੀ ਨਾ ਬੰਬ ਆਪਣੀ ਸ਼ਰਮ ਨੂੰ ਕੀਲੀ ਟੰਗਿਆ ਤੇ ਦੱਬ ਕੇ ਵਗਿਆ ਗੰਦ ਨਵਜੋਤ ਸਿੱਧੂ ਮੇਰੀ ਮੰਨਦੇ ਰਹਿੰਦੇ ਤੇ ਹੋ ਸਕਦਾ ਇੱਕ ਨਾ ਇੱਕ ਦਿਨ ਮੁੱਖ ਮੰਤਰੀ ਦੀ ਕੁਰਸੀ ਤੇ ਬਹਿੰਦੇ ਪਰ ਹੁਣ ਕਹਿੰਦਾ ਉਹ ਥੱਲੇ ਲੈ ਗਿਆ ਕਹਿੰਦਾ ਵੀ ਇੱਕ ਦਿਨ ਮੁੱਖ ਮੰਤਰੀ ਹਾਂਜੀ ਦੱਸੋ ਏਦਾਂ ਦੀ ਗੱਲ ਆਪਾਂ ਲਿਖੀ ਸੀ ਕਵਿਤਾ ਅੱਗੇ ਫਲਾਈ ਆ ਮੈਂ ਪੂਰੀ ਨੂੰ ਕਰਨੀ ਚਾਹੁੰਦਾ ਵੀ ਉਹ ਗੱਲਾਂ ਬੋਰ ਹੋਣ ਲੱਗ ਪਈਆਂ ਜੀ ਸਵਾਗਤ ਚੌਵੀ ਘੰਟਿਆਂ ਚ ਚੌਦਾਂ ਘੰਟੇ ਕੁਛ ਲੋਕ ਫੋਨ ਨਾਲ ਬਤਾਉਂਦੇ ਨੇ ਔਰ ਬਾਕੀ ਬਚੇ ਕੁਛ ਘੰਟੇ ਜਾਂ ਤਾਂ ਸੌਣ ਚ ਜਾਂ ਖਾਣ ਚ ਉਹਨਾਂ ਨੂੰ ਇਹ ਫੀਲ ਵੀ ਨਹੀਂ ਹੁੰਦਾ ਕਿ ਉਹਨਾਂ ਨੇ ਇਤਨਾ ਵਕਤ ਜੋ ਗਵਾ ਦਿੱਤਾ ਉਹ ਸਮਾਂ ਕਿਸੇ ਦੂਸਰੀਆਂ ਚੀਜ਼ਾਂ ਚ ਕੰਮ ਆ ਸਕਦਾ ਸੀ। ਬਿਲਕੁਲ ਜੀ, ਸਵੇਰੇ ਉੱਠਦੇ ਹੀ 30-40 ਮਿੰਟ ਤਾਂ ਫੋਨ ਦੀ ਸਾਰੀ ਨੋਟੀਫਿਕੇਸ਼ਨ ਚੈੱਕ ਕਰਦੇ ਆ, ਉਸ ਤੋਂ ਬਾਅਦ ਨਹਾਉਣਾ, ਬ੍ਰੇਕਫਾਸਟ ਕਰਨਾ, ਕਈ ਵਾਰ ਤਾਂ ਰਸਤੇ ਚੱਲਦੇ ਚੱਲਦੇ ਵੀ ਲੱਗਦਾ ਕਿ ਸਾਡਾ ਫੋਨ ਵੱਜ ਰਿਹਾ ਹੁੰਦਾ। ਸਾਨੂੰ ਫੀਲ ਹੁੰਦਾ ਸ਼ਾਇਦ ਕਿਸੇ ਦਾ ਮੈਸੇਜ ਆਇਆ ਹੋਵੇ, ਸਾਨੂੰ ਇਹ ਚੀਜ਼ ਦੀ ਆਦਤ ਲੱਗ ਗਈ ਹੈ ਕਿ ਕਿਸੇ ਨਾ ਕਿਸੇ ਦਾ ਮੈਸੇਜ ਆਵੇ ਤਾਂ ਅਸੀਂ ਰਿਪਲਾਈ ਕਰੀਏ। ਕਦੇ ਕਦੇ ਤਾਂ ਲੱਗਦਾ ਹੈ ਕਿ ਇਹ ਫੋਨ ਨਾ ਹੋ ਕੇ ਸਾਡੀ ਗਰਲਫ੍ਰੈਂਡ ਹੈ ਜੋ ਹਰ ਘੜੀ ਸਾਨੂੰ ਆਪਣੇ ਵੱਲ ਖਿੱਚਣ ਦੀ ਕੋਸ਼ਿਸ਼ ਕਰ ਰਹੀ ਹੈ। ਅਗਰ ਤਾਂ ਆਪਦਾ ਕੰਮ ਫੋਨ ਨਾਲ ਹੁੰਦਾ ਹੈ ਤਾਂ ਤਾਂ ਸਹੀ ਹੈ, ਪਰ ਅਗਰ ਤੁਹਾਡਾ ਫੋਨ ਨਾਲ ਜ਼ਰੂਰੀ ਕੰਮ ਨਹੀਂ ਹੈ ਤਾਂ ਆਪ ਨੂੰ ਉਸ ਨੂੰ ਦੂਰ ਰੱਖਣਾ ਬਹੁਤ ਜ਼ਰੂਰੀ ਹੈ। ਹੁਣ ਇਸ ਤੋਂ ਦੂਰੀ ਬਣਾ ਕੇ ਕਿਵੇਂ ਰੱਖਣੀ ਹੈ, ਸਭ ਤੋਂ ਪਹਿਲਾਂ ਹੈ ਇਹ, ਹੁਣ ਮੈਂ ਇਹਦੇ ਹੱਲ ਆ ਲਾ ਰਿਹਾ ਜੀ ਜੀ ਜ਼ਰੂਰ, ਮੇਰੇ ਉੱਠਦੇ ਹੀ ਇਸ ਨੂੰ ਹੱਥ ਲਗਾਉਣਾ ਬੰਦ ਕਰ। ਅੱਛਾ ਠੀਕ ਹੈ, ਮਤਲਬ ਸ਼ੁਰੂ ਦੇ 60 ਮਿੰਟ ਜਦੋਂ ਆਪ ਦੀ ਅੱਖ ਖੁੱਲਦੀ ਹੈ ਉਹ ਆਪ ਦੇ ਲਈ ਬਹੁਤ ਜ਼ਰੂਰੀ ਹੁੰਦੇ ਹਨ। ਸਵੇਰੇ ਉੱਠਦੇ ਹੀ ਸਿੱਧੇ ਬੈਠੋ, ਫਿਰ ਐਕਸਰਸਾਈਜ਼ ਕਰੋ, ਨਹਾਓ, ਬ੍ਰੇਕਫਾਸਟ ਕਰੋ, ਇਸ ਤੋਂ ਬਾਅਦ ਹੀ ਆਪਣੀ ਨੋਟੀਫਿਕੇਸ਼ਨ ਚੈੱਕ ਕਰੋ ਜੀ, ਜਾਂ ਮੋਬਾਈਲ ਯੂਜ਼ ਕਰੋ ਜੀ। ਇਸ ਤੋਂ ਬਾਅਦ ਜਦੋਂ ਤੁਹਾਨੂੰ ਕੋਈ ਜ਼ਰੂਰੀ ਕੰਮ ਕਰਨਾ ਹੁੰਦਾ ਹੈ ਜਿਸ ਵਿੱਚ ਆਪ ਦੇ ਫੋਕਸ ਦਾ ਹੋਣਾ ਜ਼ਰੂਰੀ ਹੋਵੇ ਉਸ ਸਮੇਂ, ਜਾਂ ਫੋਨ ਨੂੰ ਸਵਿੱਚ ਆਫ ਨਹੀਂ ਕੀਤਾ ਤਾਂ ਮੋਬਾਈਲ ਫੋਨ ਦੀ ਤਰ੍ਹਾਂ ਆਪ ਦੀ ਲਾਈਫ ਵਿੱਚ ਵੀ ਘੰਟੀ ਵੱਜਣੀ ਸ਼ੁਰੂ ਹੋ ਜਾਏਗੀ। ਲਾਈਫ ਦੀ ਘੰਟੀ ਵੱਜ ਜਾਏਗੀ ਸਵੇਰ ਦੇ 10 ਵਜੇ। ਹਾਂਜੀ, ਇਸ ਲਈ ਸਵੇਰ ਦੇ 10 ਵਜੇ ਤੋਂ ਲੈ ਕੇ ਸ਼ਾਮ ਦੇ 10 ਵਜੇ ਤੱਕ ਆਪਣੇ ਆਪ ਨੂੰ ਕੰਮ ਤੇ ਲਿਜਾ ਕੇ ਰੱਖੋ। ਦੂਜਾ ਤਰੀਕਾ ਇੱਕ ਹੋਰ ਦੱਸ ਦਿਆਂ ਜੇ ਟਾਈਮ ਹੈਗਾ ਤਾਂ। ਜੀ ਜੀ ਜੀ, ਫੋਨ ਦੀ ਆਦਤ ਇੰਜ ਵੀ ਛੁੱਟ ਸਕਦੀ ਹੈ, ਕੁਛ ਨਵਾਂ ਕਰਨਾ ਸਿੱਖੋ, ਆਰਟ ਬਣਾਓ, ਖਾਣਾ ਬਣਾਉਣਾ ਸਿੱਖੋ, ਜਾਂ ਜੋ ਵੀ ਹੋਬੀ ਹੋਵੇ। ਖਾਲੀ ਬੈਠੋਗੇ ਤਾਂ ਮਨ ਵਿੱਚ ਦੋ ਹੀ ਗੱਲਾਂ ਆਉਣਗੀਆਂ, ਜਾਂ ਤਾਂ ਮੋਬਾਈਲ ਫੋਨ ਜਾਂ ਬੁਰੇ ਖਿਆਲ। ਕੁਛ ਲੋਕ ਜੋ ਮੈਗੀ ਵੀ ਬਣਾਉਂਦੇ ਨੇ ਤਾਂ ਪੋਸਟ ਕਰ ਦਿੰਦੇ ਨੇ ਮੈਂ ਅੱਜ ਮੈਗੀ ਬਣਾਈ, ਕਈ ਸਵਾਦ ਵੀ ਦਿੰਦੇ ਨੇ। ਫੋਨ ਚੱਟ ਕੇ ਥੋੜੇ ਨਾ ਕੋਈ ਦੱਸੇਗਾ ਟੇਸਟੀ ਹੈ ਜਾਂ ਨਹੀਂ ਹੈ। ਅਰੇ ਯਾਰ, ਮੈਗੀ ਬਣਾਉਣੀ ਕਿਸ ਨੂੰ ਨਹੀਂ ਆਉਂਦੀ? ਪਾਣੀ ਉਬਾਲਣਾ ਤੇ ਪੈਕਟ ਖੋਲ ਕੇ ਡਾਲਣਾ, ਕਿਤਨੀ ਦੇਰ ਲੱਗਦੀ ਹੈ ਇਸ ਵਿੱਚ? ਮਗਰ ਨਹੀਂ, ਅਸੀਂ ਤਾਂ ਪੋਸਟ ਕਰਾਂਗੇ। ਐਸੀਆਂ ਚੀਜ਼ਾਂ ਸਾਡੇ ਮਾਇੰਡ ਨੂੰ ਹੋਰ ਜ਼ਿਆਦਾ ਬੰਨ ਦਿੰਦੀਆਂ ਨੇ ਜੀ। ਅਸੀਂ ਬਾਹਰ ਘੁੰਮਣ ਜਾਂਦੇ ਹਾਂ, ਬਾਰਿਸ਼ ਹੋ ਰਹੀ ਹੋਵੇ ਤਾਂ ਉਸਦੀ ਵੀਡੀਓ ਬਣਾਉਣ ਲੱਗ ਜਾਂਦੇ ਹਾਂ। ਬਾਈ, ਥੋੜ੍ਹਾ ਜਿਹਾ ਫੋਨ ਨੂੰ ਸਾਈਡ ਰੱਖੋ ਔਰ ਫੀਲ ਕਰੋ, ਮੌਸਮ ਸਕੂਨ ਦੇਵੇਗਾ। ਪਾਰਟੀ 'ਚ ਜਾਂਦੇ ਆ ਤਾਂ ਫੋਨ ਕੱਢ ਕੇ ਡਾਂਸ ਮਤ ਕਰਿਆ ਕਰੋ, ਉੱਥੇ ਜੋ ਡਾਂਸ ਨਹੀਂ ਕਰ ਰਿਹਾ ਉਸਦੇ ਹੱਥ ਵਿੱਚ ਫੋਨ ਥਮਾ ਦਿਓ ਔਰ ਆਪ ਨੱਚੋ, ਖੁੱਲ੍ਹ ਕੇ ਇੰਜੋਏ ਕਰੋ ਜ਼ਿੰਦਗੀ। ਹਮੇਸ਼ਾ ਯਾਦ ਰੱਖੋ, ਜ਼ਿੰਦਗੀ 'ਚ ਹੀ ਮੋਬਾਈਲ ਹੈ, ਮੋਬਾਈਲ ਜ਼ਿੰਦਗੀ ਨਹੀਂ ਹੈ।
ਅਤੇ ਸੰਦਰ ਸਾਹਿਬ ਜਿਹੜਾ ਬਹੁਤ ਜ਼ਿਆਦਾ ਲਿਮਿਟ ਨਹੀਂ ਹੈਗੀ ਕੋਈ ਉਹਦੇ 'ਤੇ ਬੋਲਣ ਦੀ ਉਹਦੇ 'ਤੇ ਕਰਨ ਦੀ, ਉਹਦਾ ਕੀ ਹੱਲ ਹੈ? ਉਹਦਾ ਹੱਲ ਦੇਖੋ ਜੀ, ਤੁਸੀਂ ਸਾਰੀ ਦੁਨੀਆ ਨੂੰ ਸੁਧਾਰ ਨਹੀਂ ਸਕਦੇ, ਸਾਰੀ ਦੁਨੀਆ ਦੇ ਮੂੰਹ ਤੇ ਟੇਪ ਨਹੀਂ ਲਾ ਸਕਦੇ, ਤੁਸੀਂ ਆਪਣੇ ਆਪ ਨੂੰ ਸੁਧਾਰ ਸਕਦੇ, ਆਪਣੀ ਪੀੜ੍ਹੀ ਥੱਲੇ ਦੇ ਜੇ ਸੋਟਾਂ ਮਾਰੋ ਤਾਂ ਆਹ ਜਿਹੜੇ ਮੈਂ ਇੱਕ ਦੋ ਪੁਆਇੰਟ ਦੱਸੇ ਆ, ਦੈਟ ਇਜ਼ ਦਾ ਬੈਸਟ। ਹਾਂਜੀ, ਬਹੁਤ ਵਧੀਆ ਜੀ, ਬਹੁਤ ਵਧੀਆ। ਦੁਨੀਆ ਨੂੰ ਨਹੀਂ ਤੁਸੀਂ ਸੁਧਾਰ ਸਕਦੇ, ਜੇ ਦੁਨੀਆ ਨੂੰ ਸੁਧਾਰਨ ਜੱਗੀ ਸਾਹਿਬ ਚੱਲ ਗਿਆ ਤਾਂ ਉਹ ਜਿਹੜਾ ਸਮੁੰਦਰ ਖਾਰਾ ਹੈ ਉਹ ਖਾਰਾ ਹੀ ਰਹਿਣ ਵਾਲਾ, ਜਿੰਨਾ ਚੱਕਰ ਪਾਓਗੇ ਨਾ ਉਹ ਮਿੱਠਾ ਕਦੇ ਨਹੀਂ ਹੋਣਾ, ਆਪਣਾ ਹੀ ਨੁਕਸਾਨ ਕਰਾਓਗੇ, ਆਪਣੇ ਆਪ ਨੂੰ ਠੀਕ ਕਰ ਲਓ ਜੀ। ਬਹੁਤ ਬਹੁਤ ਮਿਹਰਬਾਨੀ ਜੀ, ਬਹੁਤ ਮਿਹਰਬਾਨੀ, ਥੈਂਕ ਯੂ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਮਨਜੀਤ ਸਿੰਘ ਜੀ। ਹਾਂਜੀ, ਕੀ ਹਾਲ ਚਾਲ ਹੈ ਜੀ, ਕੀ ਕਹਿਣਾ ਚਾਹੁੰਦੇ? ਅਪਡੇਟ ਤਾਂ ਕੋਈ ਹੈਗੀ ਤੁਹਾਡੇ ਏਰੀਆ ਦੀ ਉਧਰੋਂ? ਇੱਧਰ ਸਕੂਲ 'ਚ ਤਾਂ ਕਾਫੀ ਨੁਕਸਾਨ ਕੀਤਾ। ਆ ਜਿਹੜਾ ਆਇਆ ਇੱਡਾ, ਕਿਹੜਾ ਆਇਆ ਸੀ ਇਹ ਪਤਾ ਨਹੀਂ ਕਿਹੜਾ ਆਇਆ ਸੀਗਾ, ਪਰ ਪ੍ਰੋਬਲਮ ਕੀ ਆ, ਪਹਿਲਾਂ ਆਸ ਨਹੀਂ ਸੀ ਵੀ ਨਿਊਜਰਸੀ ਇੱਧਰ ਨਿਊਯਾਰਕ ਵਗੈਰਾ ਆਊਗਾ ਜੀ, ਤੇ ਪਰ ਉਹ ਨੁਕਸਾਨ ਕਾਫੀ ਕਰ ਦਿੱਤਾ। ਨੁਕਸਾਨ ਕਾਫੀ ਕਰ ਦਿੱਤਾ, ਹਾਂਜੀ, ਬਹੁਤ। ਇਹ ਮਤਲਬ ਇਹ ਕੁਦਰਤੀ ਇੱਧਰ ਹੁਣ ਸਾਡੇ ਵਾਲੇ ਪਾਸੇ ਅੱਗਾਂ ਲੱਗੀਆਂ ਨੇ, ਐਮਰਜੈਂਸੀ ਡਿਕਲੇਅਰ ਕਰਤੀ ਆ ਜੋ ਬਾਈਡਨ ਨੇ, ਅਤੇ ਤੁਹਾਡੇ ਉੱਧਰ ਈਸਟ ਵਾਲੇ ਪਾਸੇ ਤੂਫਾਨ ਆਏ ਹੋਏ ਆ ਜੀ, ਕੀ ਕਰ ਸਕਦੇ? ਇੱਧਰ ਮੀਂਹ ਨੂੰ ਤਰਸਦੇ ਲੋਕ, ਇੱਧਰ ਮੀਂਹ ਨੂੰ ਬੱਦਲ ਨਹੀਂ, ਬੱਦਲ ਦੇਖਣ ਨੂੰ ਤਰਸਦੇ ਅਸੀਂ। ਉਹ ਪਤਾ ਕਰ ਲਿਆ, ਅੱਜ ਤਾਂ ਮੈਂ ਹੈਰਾਨ ਵੀ ਰਹਿੰਦਿਆ ਜੀ, ਸੁਣਦਾ ਸੀ ਮਾੜੀ ਜੀ, ਚਲੋ ਨਿਊਜ਼ ਚੈਨਲ ਤਾਂ ਅਜੇ ਬਾਖਲਾ ਰਿਹਾ, ਕਹਿੰਦੇ ਜ਼ਿਆਦਾ ਇਹ ਆਇਆ ਕਿਸੇ ਬੋਲਣ ਦੀ, ਕਿਸੇ ਚਾਲਣ ਦੀ, ਕੋਈ ਜ਼ੁਬਾਨ ਦੀ ਕੋਈ ਲਿਮਿਟ ਨਹੀਂ ਹੈ, ਕੋਈ ਬੋਲੀ ਦੀ ਕੋਈ ਲਿਮਿਟ ਨਹੀਂ ਹੈ, ਕਿਸ ਹੱਦ ਤੱਕ ਜਾਣਾ ਕਿਸ ਹੱਦ ਤੱਕ ਨਹੀਂ, ਕੋਈ ਵੀਡੀਓ ਦੀ ਕੋਈ ਲਿਮਿਟ ਨਹੀਂ ਹੈ ਕਿਸ ਹੱਦ ਤੱਕ ਦਿਖਾਉਣੀ ਹੈ, ਕਿਉਂ ਨਾ ਸਾਡੇ ਕੋਲ ਨੈੱਟ ਆਏ ਨਾ, ਸਹੀ ਗੱਲ ਹੈ, ਹਫ਼ਤਾ ਦਸ ਦਿਨਾਂ ਪੰਦਰਾਂ ਦਿਨਾਂ ਬਾਅਦ ਫੇਸਬੁੱਕ ਫੇਸਬੁੱਕ ਮਾੜੀ ਮੋਟੀ ਦੇਖਣੀ ਹੁੰਦੀ ਆ, ਕੋਈ ਮੈਸੇਜ ਮੂਸੇਜ ਕੋਈ ਰਿਪਲਾਈ ਹੋ ਗਿਆ ਕਿ ਨਹੀਂ, ਇਹ ਨਹੀਂ ਆ ਬਸ ਚੌਵੀ ਘੰਟੇ ਉਹਨਾਂ ਦੇ ਲੱਗੇ ਆ, ਅਤੇ ਉਹ ਪਹਿਲਾਂ ਵਟਸਐਪ ਦਾ ਹੁੰਦਾ ਉਹ ਵੀ ਖਤਮ ਹੋ ਗਿਆ, ਪਰ ਵਟਸਐਪ ਤੇ ਜਿਉਂ ਦੁਨੀਆ ਮੈਸੇਜ, ਇੱਕ ਨਾ ਸਵੇਰੇ ਮੈਂ ਸਭ ਨੂੰ ਕਿਹਾ ਵੀ ਜਿਹੜਾ ਭਾਈ ਤੂੰ ਕਿਸੇ ਦਾ ਵਟਸਐਪ ਦਾ ਨੰਬਰ, ਮੈਂ ਤਾਂ ਗੁੱਸੇ ਵੀ ਹੋ ਗਏ ਸਾਡੇ ਇੰਡੀਆ ਤੋਂ ਨਾ ਦੋਸਤ ਮਿੱਤਰ, ਵੀ ਤੈਨੂੰ ਵਟਸਐਪ 'ਤੇ ਫੋਟੋ ਭੇਜੀ ਸੀ, ਇਹਦਾ ਮਤਲਬ ਚੰਗੀ ਨਹੀਂ ਲੱਗੀ, ਤੂੰ ਦੱਸਿਆ ਨਹੀਂ ਵਾਪਸ, ਵਧੀਆ ਸੀ। ਮੈਂ ਕਿਹਾ ਮੈਂ ਤਾਂ ਜਿਹੜੇ ਮੈਸੇਜ ਸਵੇਰੇ ਸੱਚੀ ਮੁੱਚੀ ਤੁਹਾਡੇ ਕਹਿਣ ਵਾਂਗੂ ਅੱਧਾ ਘੰਟਾ ਇਸ ਕੰਮ ਲੱਗ ਜਾਂਦਾ, ਵੀ ਜਿਹੜੇ ਵਟਸਐਪ ਦੇ ਮੈਸੇਜ ਜਿਵੇਂ ਪਹਿਲਾਂ ਨਹੀਂ ਜਵਾਕ ਨੇ ਬਿਸਤਰਾ ਭਿਆਇਆ ਹੁੰਦਾ ਸੀ ਸਵੇਰੇ ਉੱਠਦੇ ਨੂੰ ਪਿੰਡਾਂ 'ਚ, ਅਤੇ ਉਹ ਐਂ ਫੋਨ ਭਰਿਆ ਪਿਆ ਹੁੰਦਾ ਪੂਰਾ, ਮਿਹਰਬਾਨੀ ਜੀ, ਬਹੁਤ ਮਿਹਰਬਾਨੀ, ਬਹੁਤ ਮਿਹਰਬਾਨੀ। ਮੈਂ ਜਿਵੇਂ ਗੱਲ ਕੀਤੀ ਆ ਕਿ ਵਾਕਈ ਬਹੁਤ ਸਾਰੇ ਲੋਕਾਂ ਨੂੰ ਤਾਂ ਇਹ ਹੁੰਦਾ ਵੀ ਜੇ ਮੈਂ ਹੁਣ ਅੱਜ ਕੋਈ 300 ਜਿਹੜਾ ਹੈਗਾ ਜੇ ਵਧਾਈ ਨਾ ਭੇਜੀ 100 ਬੰਦੇ ਨੂੰ, ਤਾਂ ਇਹ ਤਾਂ 300 ਤਾਂ ਹੋਣਾ ਹੀ ਨਹੀਂ, ਇਹ ਜੇ ਕੋਈ ਗੁਰਪੁਰਬ ਤਾਂ ਗੁਰਪੁਰਬ ਦੀ ਵਧਾਈ ਭੇਜਣੀ, ਚਲੋ ਵੈਸੇ ਚੰਗੀ ਗੱਲ ਹੈ, ਇੱਕ ਕਈਆਂ ਨੂੰ ਨਹੀਂ ਪਤਾ ਹੁੰਦਾ, ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਅੱਜ ਇਹ ਚੀਜ਼ ਹੈਗੀ ਆ, ਪਰ ਕਿਸੇ ਲਿਮਿਟ ਦੇ ਵਿੱਚ, ਜਿਹਦੀ ਲਿਮਿਟ ਹੀ ਕੋਈ ਨਹੀਂ ਕਿਸੇ ਚੀਜ਼ ਦੀ, ਤੁਸੀਂ ਮੈਸੇਜ ਭੇਜਣ ਲੱਗਦੇ ਜਿਉਂ ਲੱਗਦੇ ਭੇਜਣ 30-30, 40-40 ਮੈਸੇਜ, ਤਾਂ ਉਹ ਫਿਰ ਜਿਹੜੇ ਚੰਗੀ ਗੱਲ ਆ, ਕੋਈ ਚੰਗੀਆਂ ਗੱਲਾਂ ਹੁੰਦੀਆਂ ਉਹ ਵੀ ਫਿਰ ਉਹਦੀ ਭੇਟ ਚੜ੍ਹ ਜਾਂਦੀਆਂ। ਸੋ ਅੱਜ ਇਹ ਗੱਲਬਾਤ ਚੱਲ ਰਹੀ ਹੈ ਜੀ ਸੋਸ਼ਲ ਮੀਡੀਆ ਦੇ ਉੱਪਰ ਪੈਂਦੇ ਗੰਦ ਦੀ, ਤੁਹਾਡੇ ਕੀ ਵਿਚਾਰ ਨੇ, ਕਹਿ ਸਕਦੇ ਹੋ, ਦੱਸ ਸਕਦੇ ਹੋ, ਕੋਈ ਇਲਾਜ ਹੋਵੇ, ਹੱਲ ਹੋਵੇ, ਦੱਸ ਸਕਦੇ ਹੋ, ਪਰ ਫਿਲਹਾਲ ਬ੍ਰੇਕ ਲੈਂਦੇ, ਦੇਖਦੇ ਰਹੋ ਜਸ ਪੰਜਾਬੀ ਜੀ। ਗੱਲ ਚੱਲ ਰਹੀ ਅੱਜ ਸੋਸ਼ਲ ਮੀਡੀਆ 'ਤੇ ਪੈਂਦੇ ਗੰਦ ਦੀ, ਤੁਹਾਡੇ ਇਹਦੇ ਬਾਰੇ ਕੀ ਵਿਚਾਰ ਨੇ, ਕੀ ਇਹਦਾ ਹੱਲ ਹੋ ਸਕਦਾ ਜਾਂ ਨਹੀਂ ਹੋ ਸਕਦਾ, ਜਾਂ ਫਿਰ ਉਹੀ ਹੱਲ ਹੈਗਾ ਵੀ ਭਾਈ ਆਪਣਾ ਆਪ ਬਚਾ ਰੱਖੋ ਚਿੱਕੜ ਦੇ ਵਿੱਚੋਂ, ਔਰ ਬਲੌਕ ਮੇਰੇ ਖਿਆਲ ਜੇ ਕਰ ਦਈਏ ਤਾਂ ਇਹ ਫਿਰ ਵੀ ਕੰਮ ਬਣ ਸਕਦਾ, ਪਰ ਇਹਦੀ ਕਿੰਨੀ ਕੁ ਜ਼ਰੂਰਤ ਆ, ਅਸੀਂ ਇਹ ਵੀ ਗੱਲ ਕਰਾਂਗੇ ਵੀ ਜ਼ਰੂਰਤ ਕਿੰਨੀ ਕੁ ਹੈਗੀ, ਬਹੁਤ ਸਾਰੇ ਲੋਕਾਂ ਕੋਲ ਨਹੀਂ ਹੈ, ਕੀ ਵਿਚਾਰ ਨੇ ਤੁਹਾਡੇ, ਕਾਲ ਅਗਲੀ ਲੈਂਦੇ ਜੀ। ਸਤਿ ਸ਼੍ਰੀ ਅਕਾਲ ਜੀ, ਔਨ ਏਅਰ ਹੋ ਸਤਿ ਸੁਰਿੰਦਰ ਸਿੰਘ ਜੀ। ਸਰਦਾਰ ਜਗਤਾਰ ਸਿੰਘ ਜੱਗੀ, ਕੀ ਹਾਲ ਚਾਲ ਜੀ? ਵਧੀਆ ਜੀ, ਵਧੀਆ, ਤੁਸੀਂ ਸੁਣਾਓ? ਹਾਂਜੀ, ਇਹ ਤਾਂ ਹੁਣ ਜਿੰਦ ਜਾਨ ਹੀ ਬਣ ਗਿਆ ਜ਼ਿੰਦਗੀ ਦੀ ਸੋਸ਼ਲ ਮੀਡੀਆ ਤਾਂ, ਇਹ ਤੋਂ ਬਿਨਾਂ ਤਾਂ ਫੋਨ ਤੋਂ ਬਿਨਾਂ ਤਾਂ ਰੋਟੀ ਵੀ ਔਖੀ ਹੋਈ ਵਿਖਾਉਣੀ ਜੀ, ਅਤੇ ਨਿਆਣੇ ਨਿੱਕੇ ਨਿੱਕੇ ਦੇਖ ਲਓ ਜਿਹੜੇ ਆ ਛੋਟੇ ਬੱਚੇ, 6-7 ਮਹੀਨੇ ਦੇ, ਉਹ ਜਾਤੇ ਉਹਨਾਂ ਨੂੰ ਲਾ ਕੇ ਇਹਨਾਂ ਦੇ ਰੋਟੀ ਨਹੀਂ ਖਾਂਦੇ। ਹਾਂਜੀ, ਇਹ ਬਹੁਤ 6-7 ਮਹੀਨੇ, ਸਾਲ 2 ਸਾਲ ਦੇ। ਹਾਂ, ਇਹ ਬੜੀ ਪ੍ਰੋਬਲਮ ਹੋ ਗਈ, ਸਭ ਤੋਂ ਵੱਡੀ ਪ੍ਰੋਬਲਮ ਇਹ ਆ। ਸਾਡੇ ਹੁਣ 3 ਸਾਲ ਦੀ ਹੋਈ ਗੁੱਡੀ, ਹੁਣ ਛੱਡਿਆ, ਨਹੀਂ ਤਾਂ ਉਹ ਬਸ ਲਾ ਕੇ ਦਿਓ ਤਾਂ ਰੋਟੀ ਖਾਣੀ ਜਾਂ ਕੁਛ ਖਾਣਾ ਨਹੀਂ, ਖਾਣਾ ਹੀ ਨਹੀਂ, ਉਹ ਦੇਖੀ ਜਾਣਾ ਉੱਧਰ,
ਤੇ ਫਿਰ ਇਹ ਨੇੜਿਓਂ ਬੜਾ ਦੇਖਦੇ ਆ ਬੱਚੇ ਜਿੱਦਾਂ ਨਾਲ ਅੱਖਾਂ ਲਾ ਕੇ ਇਹਦਾ ਬੜਾ ਨੁਕਸਾਨ ਆ। ਹਾਂ ਨਹੀਂ ਇਹਦਾ ਹੱਲ ਹੁਣ ਸਮਝ ਨਹੀਂ ਆਉਂਦੀ, ਮੈਂ ਵੀ ਘਰੇ ਉਹਨਾਂ ਨੂੰ ਕਹਿੰਦਾ ਹੁੰਦਾ ਵੀ ਤੁਸੀਂ ਰੋਟੀ ਉੱਦਾਂ ਖਵਾਇਆ ਕਰੋ, ਕਹਿੰਦੇ ਖਾਂਦੇ ਨਹੀਂ ਉੱਦਾਂ। ਸਾਰੇ ਬੱਚਿਆਂ ਦੇ ਹਾਲ ਗੁਰਦੁਆਰੇ ਉਹ ਕੁੜੀਆਂ ਲੈ ਕੇ ਆਉਂਦੀਆਂ ਛੋਟੇ ਛੋਟੇ ਬੱਚੇ ਵੀ ਉਹ ਦੇਖੀਦੇ, ਬਸ ਉਹ ਵਿਚਾਰੀਆਂ ਜੀ ਖਵਾਉਂਦੀਆਂ ਕੁਛ ਤਾਂ ਪਹਿਲਾਂ ਫੋਨ ਲਾ ਕੇ ਦੇਣਾ ਪੈਂਦਾ ਉਹਨਾਂ ਨੂੰ, ਆ ਗੁਰਦੁਆਰੇ ਵੀ ਫੋਨ ਲਾਉਣਾ ਪੈਂਦਾ ਉੱਤੇ ਲੰਗਰ। ਹਾਂ ਜਾਂ ਤਾਂ ਫਿਰ ਇਹ ਕਰ ਲੈਂਦੇ ਔਰ ਕਰ ਲੈਂਦੇ, ਜੋ ਕਰਦਾ ਉਹਨੂੰ ਦਿਓ ਹੀ ਨਾ, ਫਿਰ ਤਾਂ ਵੀ ਹੌਲੀ ਹੌਲੀ ਗਿੱਜ ਜੂਗਾ ਸਾਡਾ। ਅਸੀਂ ਵੀ ਕਹਿੰਦੇ ਵੀ ਕੰਮ ਨਿਬੜੇ ਵਿੱਚੋਂ ਛੇਤੀ ਛੇਤੀ ਕੰਮ ਹੋਵੇ, ਪਰ ਹੈ ਇਹ ਅੱਖਾਂ ਨੇ ਬੜਾ ਖਰਾਬ ਆ। ਜਿੱਦਾਂ ਹੁਣ ਬਾਜੀ ਵਿਹਲੇ ਇੱਕ ਦਿਨ ਨਾ ਮੈਂ ਉਹ ਮੈਨੂੰ ਲਾਉਣਾ ਲੂਣਾ ਤਾਂ ਆਉਂਦਾ ਨਹੀਂ, ਐਵੇਂ ਕਿਤੇ ਉਹ ਹਲਟਾਂ ਦੀਆਂ ਦੌੜਾਂ ਸੀ ਪਾਕਿਸਤਾਨ ਦੀਆਂ ਚੱਲਦੀਆਂ, ਅਤੇ ਮੈਂ ਤਾਂ ਲੰਮਾ ਪਿਆ ਉੱਪਰ ਨੂੰ ਚੱਕ ਕੇ ਦੇਖ ਤਾਂ 2 ਘੰਟੇ ਦੇਖ ਰਿਹਾ, ਜਾਂ ਮੈਂ ਉੱਠਿਆ ਤਾਂ ਕੰਧਾਂ 'ਚ ਵੱਜਦਾ ਫਿਰਦੀ ਸੀ ਕੁਛ ਨਾ। ਅੱਛਾ ਹਾਂ 2 ਘੰਟੇ ਦਾ ਫਿਰ ਤਾਂ ਹੁਣ ਆਪਾਂ ਤੁਸੀਂ ਇੰਨੀ ਦੇਰ ਦੇਖਿਆ ਇਹ ਹਾਲ ਹੋ ਗਿਆ, ਅਤੇ ਜਿਹੜੇ ਛੱਡਦੇ ਹੀ ਨਹੀਂ ਉਹਨਾਂ ਦਾ ਕੀ ਹਾਲ ਹੋਊ ਬੱਚਿਆਂ ਦਾ। ਚਲੋ ਵੀ ਰੱਬ ਜਾਣੇ, ਹੁਣ ਤਦੇ ਨਿੱਕੇ ਨਿੱਕੇ ਬੱਚਿਆਂ ਦੇ ਐਨਕਾਂ ਲੱਗੀਆਂ ਤਾਂ ਹੁਣ ਬਹੁਤ ਜ਼ਰੂਰੀ, ਜ਼ਿੰਦਗੀ ਦਾ ਪਾਰਟ ਹੀ ਹੋ ਗਿਆ ਜੀ ਹੁਣ ਇਹ ਤਾਂ। ਬਿਲਕੁਲ ਜੀ ਬਿਲਕੁਲ, ਰੋਟੀ ਪਾਣੀ ਮਿਲੇ ਨਾ ਮਿਲੇ, ਹਾਈ ਫਾਈ ਫੋਨ ਕੋਲ ਰੱਖਣਾ ਜ਼ਰੂਰ ਹੋਇਆ, ਭੋਰਾ ਨਾ ਫਿਕਰ ਭਾਵੇਂ ਸਿਰ ਚੜ੍ਹੇ ਲੋਨ ਜੀ ਜੀ ਰੱਖਦੇ ਝਕਾਈ ਧੋਣ ਸਾਰਾ ਦਿਨ ਇਹਦੇ ਉੱਤੇ, ਬਿੰਗੀ ਟੇਢੀ ਹੋ ਜਾਏ ਭਾਵੇਂ ਰੀੜ ਵਾਲੀ ਫੋਨ ਜੀ ਜੀ, ਕੀ ਪੈਡ ਉੱਤੇ ਨਾਚ ਉਂਗਲਾਂ ਦਾ ਹੋਈ ਜਾਵੇ, ਲਿਖਦੇ ਸੁਨੇਹੇ ਉਂਝ ਧਾਰ ਕੇ ਤੇ ਮੋਨ ਜੀ, ਖਾਣਾ ਪੀਣਾ ਸਾਰਾ ਕੁਝ ਛੱਡ ਉੱਠਦੇ, ਕੰਨੀ ਪੈ ਜਾਏ ਜਦੋਂ ਫੋਨ ਵਾਲੀ ਟੋਨ ਜੀ ਜੀ, ਕਰਦੇ ਕਮੈਟ ਇਹ ਅੱਤ ਹੈ ਬਈ ਸਿਰਾ ਲਾਤਾ, ਮਾਰਦੇ ਲੈ ਕੇ ਇੱਕ ਦੂਜੇ ਦੀ ਲੁੱਕ ਤੇ, ਚਾਚੇ ਤਾਏ ਮਾਮੇ ਭੂਆ ਕੋਈ ਪਿੱਛੇ ਰਿਹਾ ਹੈ ਨੀ, ਫੁੱਫੜ ਵੀ ਹੁਣ ਤਾਂ ਲੱਭਦਾ ਜੱਗੀ ਜੀ ਫੇਸਬੁੱਕ ਤੇ, ਫੁੱਫੜ ਵੀ ਹੁਣ। ਬਿਲਕੁਲ ਜੀ ਬਿਲਕੁਲ, ਬਹੁਤ ਮਿਹਰਬਾਨੀ ਜੀ, ਅਫਸੋਸ ਫੇਸਬੁੱਕ ਤੇ, ਵਧਾਈਆਂ ਫੇਸਬੁੱਕ ਤੇ, ਇਹ ਵੀ ਰਹਿ ਗਈਆਂ। ਹਾਂਜੀ ਸਤਿ ਸ਼੍ਰੀ ਅਕਾਲ ਜੀ, ਸਤਿ ਗੁਰਮੇਲ ਸਿੰਘ ਧੀਰ ਸਾਹਿਬ। ਹਾਂਜੀ ਸਰਦਾਰ ਜਗਤਾਰ ਸਿੰਘ ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ। ਹਾਂਜੀ ਦੇਖੋ, ਪਹਿਲਾਂ ਤਾਂ ਮੈਂ ਆਪਣੇ ਅੰਟੇਰੀਓ ਦੀ, ਸਾਡੇ ਕੈਨੇਡਾ ਦੇ ਸੂਬੇ ਅੰਟੇਰੀਓ ਦੀ ਅਪਡੇਟ ਦੇ ਰਿਹਾ ਜੀ। 27 ਸਤੰਬਰ ਤੋਂ ਬਾਅਦ ਇੱਥੇ ਵੈਕਸੀਨੇਸ਼ਨ ਸਰਟੀਫਿਕੇਟ ਲਾਜ਼ਮੀ ਕਰ ਦਿੱਤਾ, ਰੈਸਟੋਰੈਂਟਾਂ ਹੋਟਲਾਂ ਅਤੇ ਜਿਹੜੀਆਂ ਹੁੰਦੀਆਂ ਨੇ ਆਪਣੇ ਅਤੇ ਟਰੈਵਲ ਅਤੇ ਏਅਰਲਾਈਨ ਅਤੇ ਰੇਲਵੇ ਦੀ ਟਰੈਵਲਿੰਗ, ਅਤੇ ਫਿਰ ਜਿੰਮ, ਵਿਆਹ ਸ਼ਾਦੀਆਂ ਦੇ ਉੱਤੇ, ਔਰ ਜਿਹੜੇ ਕੌਂਸਰਟ ਨੇ, ਸਿਨੇਮਾ ਹਾਲ, ਪੈਟੀਓ, ਅਤੇ ਇਹਨਾਂ ਸਾਰੀਆਂ ਜਗ੍ਹਾ 'ਤੇ ਉਹਨਾਂ ਨੇ ਵੈਕਸੀਨੇਸ਼ਨ ਸਰਟੀਫਿਕੇਟ ਲਾਜ਼ਮੀ ਹੋਣਾ ਚਾਹੀਦਾ। ਪਰ ਗ੍ਰੋਸਰੀ ਸਟੋਰ ਨੂੰ ਛੋਟ ਦਿੱਤੀ ਗਈ ਆ, ਹੇਅਰ ਸੈਲੂਨ ਨੂੰ ਛੋਟ ਦਿੱਤੀ ਗਈ ਆ, ਬਾਕੀ ਜਿਹੜੀਆਂ ਮੈਂ ਦੱਸੀਆਂ ਨੇ ਉਹਨਾਂ ਨੂੰ, ਡਾਕਟਰਾਂ ਦੇ ਮੈਡੀਕਲ ਦੇ ਉਹਦੇ ਵਿੱਚ ਛੋਟ ਦਿੱਤੀ ਗਈ ਆ, ਅਤੇ ਇਹ ਲਾਜ਼ਮੀ ਇਹ ਕਰ ਦਿੱਤਾ ਜੇ ਕਿਸੇ ਨੇ ਕੈਨੇਡਾ ਆਉਣਾ ਹੋਵੇ ਉਹ ਵੈਕਸੀਨੇਸ਼ਨ ਆਪਣਾ ਸਰਟੀਫਿਕੇਟ ਲੈ ਕੇ ਆਵੇ, ਜਾਂ ਜਦੋਂ ਤੁਹਾਡੇ ਵੈਕਸੀਨੇਸ਼ਨ ਲੱਗੇ ਨੇ ਉਹ ਡਾਕਟਰਾਂ ਦਾ ਉਦੋਂ ਦਾ ਕੋਈ ਪੇਪਰ ਵਗੈਰਾ ਹੋਣਾ ਚਾਹੀਦਾ, ਜਾਂ ਆਪਣੇ ਜੀ ਬਿਲਕੁਲ ਬੁਰਾ ਹਾਲ ਜੀ। ਅਤੇ ਇਹਦੇ ਬਾਰੇ ਧੀਰ ਸਾਹਿਬ ਕੀ ਵਿਚਾਰ ਹੈ ਜੀ, ਸੋਸ਼ਲ ਮੀਡੀਆ ਦੇ ਉੱਪਰ ਜਿਹੜੀ ਕੋਈ ਲਿਮਿਟ ਨਹੀਂ ਹੈਗੀ ਕਿਸੇ ਚੀਜ਼ ਦੀ, ਜਿਹੜਾ ਮਰਜ਼ੀ ਜੋ ਮਰਜ਼ੀ ਜਿੱਦਾਂ ਦੀ ਮਰਜ਼ੀ ਵੀਡੀਓ ਪਾ ਸਕਦਾ, ਅਤੇ ਇਹਦਾ ਕੋਈ ਕੀ ਲੱਗਦਾ ਤੁਹਾਨੂੰ? ਇਹ ਤਾਂ ਜੀ ਲਿਮਿਟ ਇਹਨਾਂ ਨੂੰ ਕਰਨੀ ਪੈਣੀ ਆ, ਅਤੇ ਬਾਕੀ ਤੁਸੀਂ ਦੇਖੋ ਮਾਂ ਬਾਪ ਨੂੰ ਚਾਹੀਦਾ ਆਪਣੇ ਬੱਚਿਆਂ ਨੂੰ ਨਾ ਫੇਸਬੁੱਕ 'ਤੇ ਇੰਨਾ ਉਹਨਾਂ ਨੂੰ ਬਿਠਾਉਣ, ਨਾ ਉਹਨਾਂ ਦੀ ਵੀ, ਮਾਂ ਬਾਪ ਨੂੰ ਵੀ ਚਾਹੀਦਾ ਕੋਈ ਏਜ ਰੱਖਣਾ ਆਪਣੇ ਬੱਚਿਆਂ ਦੀ, ਇਸ ਉਮਰ ਤੋਂ ਬਾਅਦ ਫੇਸਬੁੱਕ ਇਹਨਾਂ ਨੂੰ ਦਿਖਾਉਣੀ ਆ। ਬਾਕੀ ਇਹ ਫੇਸਬੁੱਕ ਨੇ ਤਾਂ ਪੁਆੜੇ ਵੀ ਬੜੇ ਪਾਏ ਨੇ, ਟੈਕਨੋਲੋਜੀ ਦੇ ਫਾਇਦੇ ਵੀ ਆ, ਨੁਕਸਾਨ ਵੀ ਆ। ਕਈ ਵਿਆਹ ਸ਼ਾਦੀਆਂ ਦੇ ਵਿੱਚ ਠੱਗੀਆਂ ਬਹੁਤ ਹੁੰਦੀਆਂ ਨੇ, ਠੱਗੀਆਂ ਲੜਾਈਆਂ ਬਹੁਤ ਹੁੰਦੀਆਂ, ਲੜਾਈਆਂ ਝਗੜੇ ਬਹੁਤ ਹੁੰਦੇ ਆ, ਅਤੇ ਇੱਥੇ ਸਾਡੇ ਸਟੂਡੈਂਟ ਵੀ ਆ ਕੇ ਫੇਸਬੁੱਕ 'ਤੇ ਇੰਨੀਆਂ ਉਹ ਗੱਲਾਂ ਕਰਦੇ ਨੇ, ਪੁੱਛੋ ਨਾ ਕੁਛ, ਫਿਰ ਲੜਾਈਆਂ ਸਕੂਲਾਂ ਦੇ ਵਿੱਚ ਕਰਦੇ ਨੇ, ਝਗੜੇ ਕਰਦੇ ਆ, ਪੜ੍ਹਨ ਆਏ ਨੇ ਇੰਡੀਆ ਤੋਂ, ਲੇਕਿਨ ਉਹ ਇੱਥੇ ਮਾਲਾਂ ਦੇ ਵਿੱਚ ਵੀ ਜਾ ਕੇ ਇੱਥੇ ਲੜਾਈਆਂ ਝਗੜੇ ਕਰਦੇ ਨੇ। ਹਾਂਜੀ ਹਾਂਜੀ, ਬਹੁਤ ਬੁਰਾ ਹਾਲ ਇਹ, ਮਤਲਬ ਕਿ ਚਲੋ ਇੱਕ ਤਾਂ ਚੰਗੀ ਗੱਲ ਆ, ਪਰ ਇਹਦੀ ਕੋਈ ਨਾ ਕੋਈ ਲਿਮਿਟ ਹੋਣੀ ਚਾਹੀਦੀ ਹੈ। ਬਹੁਤ ਸਾਰੀ ਚੰਗੀ ਇਨਫੋਰਮੇਸ਼ਨ ਮਿਲਦੀ, ਦੂਜੀ ਰੋਂਗ ਇਨਫੋਰਮੇਸ਼ਨ ਜਿਹੜੀ ਹੈ, ਭੜਕਾਊ ਇਨਫੋਰਮੇਸ਼ਨ ਜਿਹੜੀ ਹੈ, ਤਰੀਕਾ ਜਿਹੜਾ ਹੈਗਾ ਫੇਸਬੁੱਕ ਵਗੈਰਾ 'ਤੇ ਅਪਲੋਡ ਕਰਨ ਦਾ, ਯੂਟਿਊਬ 'ਤੇ, ਉਹ ਬਹੁਤ ਗਲਤ ਆ। ਟੈਕਨੋਲੋਜੀ ਇੰਨੀ ਹਾਈ ਹੋ ਗਈ ਆ, ਜੇ ਕੁਛ ਬਣਾਉਣਾ ਚਾਹੁਣ
ਜਿਹੜੇ ਗਲਤ ਗੱਲਾਂ ਪਾਉਂਦੇ ਨੇ ਉਹਨਾਂ ਦਾ ਪਤਾ ਲਾ ਸਕਦੇ ਆ। ਕੋਈ ਪੁਲਿਸ ਐਕਸ਼ਨ ਹੋਣਾ ਚਾਹੀਦਾ ਜਾਂ ਕੋਈ ਚਿੱਪ ਵਗੈਰਾ ਪਾਈ ਜਾਵੇ ਜਿੱਦਾਂ ਟੈਲੀਫੋਨ ਦੇ ਵਿੱਚ ਪਾਈ ਆ। ਉੱਥੇ ਦੇਖੋ ਗੁਰਦੁਆਰਾ ਵਿੱਚ ਬੈਠੇ ਨੇ ਲੋਕੀ, ਉੱਥੇ ਵੀ ਟੈਲੀਫੋਨ ਇਹਨਾਂ ਦੇ ਵੱਜਦੇ ਰਹਿੰਦੇ ਨੇ। ਜੀ ਇਹ ਟੈਲੀਫੋਨ ਵੱਜਦੇ ਤਾਂ ਸੁੱਖ ਲੇਖਾ, ਟੈਲੀਫੋਨ ਵੱਜਦੇ ਜਿਹੜੇ ਉਹ ਤਾਂ ਸੁੱਖ ਲੇਖਾ। ਗੁਰੂ ਘਰਾਂ ਦੇ ਵਿੱਚ ਵੀ ਮੈਂ ਬਹੁਤ ਸਾਰੇ ਲੋਕ ਦੇਖੇ ਨੇ ਥੱਲੇ ਨੂੰ ਨੀਵੀਂ ਪਾ ਕੇ, ਲੱਗਦਾ ਵੀ ਬੜੀ ਬਿਰਤੀ ਲੱਗੀ ਹੋਈ ਆ ਵੀ ਇਹਦੀ, ਤੇ ਥੱਲੇ ਨੀਵੀਂ ਪਾ ਮਤਲਬ ਕਹਿੰਦਾ ਫੋਨ ਤੇ ਲੱਗਿਆ ਹੁੰਦਾ ਕੁਛ ਨਾ ਕੁਛ ਕਰਨ ਨੂੰ। ਉਹਨਾਂ ਨੂੰ ਪੁੱਛੇ, ਉਹ ਸਿਆਣੇ ਵਾਲੇ ਲੋਕ ਹੁੰਦੇ ਨੇ ਉਮਰ ਦੇ, ਵੀ ਜੇ ਤੁਸੀਂ ਇੱਥੇ ਆ ਕੇ ਗੁਰੂ ਘਰ ਤੁਸੀਂ ਅੱਧਾ ਪੌਣਾ ਘੰਟਾ ਘੰਟਾ ਇੱਥੇ ਬੈਠ ਜਾਵੋਗੇ, ਟੈਲੀਫੋਨ ਬੰਦ ਕਰ ਦੋਗੇ ਤਾਂ ਕੀ ਇੱਥੇ ਦੁਨੀਆ ਉਚੜ ਜੂਗੀ? ਪਰ ਨਹੀਂ, ਤੁਹਾਡੇ ਮੈਸੇਜ ਤਾਂ ਫੇਰ ਵੀ ਆਏਗਾ, ਤੁਸੀਂ ਬਾਅਦ ਦੇ ਵਿੱਚ ਜਾ ਕੇ ਉਹਨੂੰ ਕਾਲ ਕਰ ਲਿਓ, ਜੇ ਤੁਹਾਡੇ ਸਾਰਾ ਟੈਲੀਫੋਨ ਨੰਬਰ ਵਗੈਰਾ ਸਭ ਕੁਛ ਆ ਜਾਂਦਾ ਜੀ। ਮੈਂ ਤਾਂ ਗੁਰੂ ਘਰਾਂ ਦੇ ਵਿੱਚ ਫੋਨ ਬੰਦ ਕਰ ਦਿੰਦਾ, ਆਪਣੀ ਫੈਮਿਲੀ ਦੀ ਸਾਰੀ ਮੇਰੀ ਬੰਦ ਕਰ ਦਿੰਦੀ ਆ ਫੋਨ। ਆਓ ਗੱਡੀ 'ਚ ਹੀ ਰੱਖ ਦਿਓ ਚਾਹੇ ਉਨੀ ਦੇਰ, ਗੱਡੀ 'ਚ ਪਿਆਰ ਵਿੱਚ ਹੀ ਕਰਨਾ। ਪਹਿਲਾਂ ਤਾਂ ਗੱਡੀ 'ਚ ਰੱਖ ਦਿਓ। ਇੱਕ ਰੈਸਟੋਰੈਂਟ ਸੀ, ਉਹ ਫੋਨ ਬਾਹਰ ਖਾਂਦੇ ਲੋਕੀ, ਜਰਾਬਾਂ ਜਰੂਬਾਂ 'ਚ ਪਾ ਕੇ ਲਿਆਉਣ ਦੀ ਲੋਕਾਂ ਨੇ ਕੋਸ਼ਿਸ਼ ਕੀਤੀ ਆ, ਅਤੇ ਉਹ ਕਹਿੰਦੇ ਨਹੀਂ ਜੀ ਫੋਨ ਰੈਸਟੋਰੈਂਟ ਜੀ ਆਰਾਮ ਨਾਲ ਖਾਣਾ ਖਾਓ, ਘੰਟਾ ਡੇਢ ਘੰਟਾ ਅਤੇ ਫਿਰ ਬਾਹਰ ਆ ਕੇ ਫੋਨ ਲੈ ਲਿਓ ਆਪਣਾ। ਕਮਲੀ ਚੜ੍ਹਦੀ ਦੁਨੀਆ ਟੈਕਨੋਲੋਜੀ ਨੇ, ਮੈਂ ਤੁਹਾਨੂੰ ਸੱਚੀ ਗੱਲ ਦੱਸਾਂ। ਬਿਲਕੁਲ ਜੀ, ਬਿਲਕੁਲ ਬਿਲਕੁਲ। ਚਲੋ, ਮੈਂਟਲੀ ਸਿੱਖ ਹੋਏ ਪਏ ਨੇ ਬੱਚੇ ਜੀ, ਬਿਲਕੁਲ। ਦੇਖੋ ਹੋਸਪਿਟਲਾਂ ਵਾਲੇ ਕਹਿੰਦੇ ਆ ਸਾਡੇ ਤੇ ਇੰਨਾ ਲੋਡ ਪੈ ਗਿਆ ਵੀ ਕਿੰਨੇ ਮੈਂਟਲੀ ਤੁਸੀਂ ਲੋਕ ਉੱਥੇ ਐਡਮਿਟ ਕਰ ਲਓਗੇ ਆਪਣੇ ਪਾਗਲ ਹਫ਼ਤੇ ਦੇ ਵਿੱਚ। ਇਹ ਅਡਿਕਟ ਹੋ ਗਏ ਨਾ ਲੋਕ, ਇਹ ਅੰਕੜੇ ਵੀ ਆਏ ਸੀ, ਸਰਵੇ ਵੀ ਆਇਆ ਸੀ, ਜਿਹੜਾ ਸਭ ਤੋਂ ਵੱਧ ਚੀਨ ਔਰ ਇੰਡੀਆ ਦੇ ਵਿੱਚ ਜਿਹੜੇ ਲੋਕ ਇਹਦੇ ਅਡਿਕਟ ਨੇ ਫੋਨ ਦੇ, ਜਿਹੜੇ ਕਿ 80% ਤੱਕ ਇਹ ਇੱਕ ਕਿਸਮ ਦਾ ਅਸੀਂ ਚਿੱਟੇ ਨਸ਼ੇ ਨੂੰ ਕਹਿੰਦੇ ਹਾਂ, ਚਿੱਟਾ ਨਸ਼ਾ ਫਲਾਣਾ ਨਸ਼ਾ, ਅਤੇ ਇਹ ਉਸ ਤੋਂ ਵੀ ਭੈੜਾ ਨਸ਼ਾ ਸਿੱਧ ਹੋ ਰਿਹਾ ਬਹੁਤ ਜਗ੍ਹਾ। ਹਾਂਜੀ, ਉਸ ਤੋਂ ਵੀ ਭੈੜਾ। ਫਿਰ ਦੇਖੋ ਮੈਂਟਲ ਜਿਹੜਾ ਆਪਣੇ ਹੈਲਥ ਸਿਸਟਮ ਆ ਉਹਦੇ 'ਚ ਕਿੰਨਾ ਲੋਡ ਪੈਂਦਾ ਜੀ, ਬਿਲਕੁਲ ਪੈਸਾ ਖਰਚ ਹੁੰਦਾ। ਬਿਲਕੁਲ ਬਿਲਕੁਲ ਜੀ, ਬਿਲਕੁਲ। ਚਲੋ, ਚਿੱਪ ਪਾਈ ਜਾਵੇ, ਕੋਈ ਕੰਟਰੋਲ ਕੀਤਾ ਜਾਵੇ, ਕੋਈ ਲਿਮਿਟ ਆਉਣੀ ਚਾਹੀਦੀ ਹੈ ਜੀ। ਹਾਂਜੀ, ਘੱਟੋ ਘੱਟ ਲਿਖਣ ਪੜ੍ਹਨ, ਬਹੁਤ ਮਿਹਰਬਾਨੀ ਜੀ, ਬਹੁਤ ਮਿਹਰਬਾਨੀ। ਘੱਟੋ ਘੱਟ ਲਿਖਣ ਪੜ੍ਹਨ ਦੀ ਜਿਹੜੀ ਇਹਦੇ 'ਤੇ ਲਿਮਿਟ ਹੋ ਜਾਏ, ਵੀਡੀਓ ਪਾਉਣ ਦੀ ਕੋਈ ਲਿਮਿਟ ਹੋ ਜਾਏ, ਅਤੇ ਪਰ ਮੇਰਾ ਖਿਆਲ ਇਹ ਆ ਵੀ ਅਸੀਂ ਕਹਿ ਤਾਂ ਦਿੰਦੇ, ਪਰ ਲੋਕੀ ਕਹਿੰਦੇ ਵੀ ਚਲੋ ਐਂਟਰਟੇਨਮੈਂਟ ਹੈਗੀ ਆ, ਕੋਈ ਉਦੋਂ ਲੌਜਿਕ ਕੋਈ ਨਹੀਂ ਹੈ, ਅਤੇ ਹੋਰ ਟਾਈਮ ਪਾਸ ਹੁੰਦਾ। ਬਹੁਤ ਸਾਰੇ ਲੋਕ ਕਹਿੰਦੇ ਵੀ ਜੇ ਟਾਈਮ ਪਾਸ ਹੁੰਦਾ ਅਤੇ ਚਲੋ ਸਾਰਾ ਕੁਛ ਇਵੇਂ ਹੀ ਚੱਲੀ ਜਾਣਾ, ਅਤੇ ਫਿਰ ਵੀ ਇਹ ਤਰੀਕਾ ਜਿਹੜਾ ਮੈਨੂੰ ਲੱਗਿਆ ਵਧੀਆ ਉਹ ਇਹ ਸੀਗਾ ਕਿ ਅਸੀਂ ਬਲੌਕ ਕਰ ਦਈਏ ਉਸ ਚੀਜ਼ ਨੂੰ। ਮੇਰੇ ਖਿਆਲ ਇਹ ਵੀ ਪੰਗਾ ਕਿ ਉਹ ਬਲੌਕ ਹੁੰਦੇ ਨਹੀਂ, ਅਨਫਰੈਂਡ ਜੇ ਫਰੈਂਡ ਹੁੰਦੇ ਹੀ ਨਹੀਂ, ਉਹ ਪੇਡ ਹੁੰਦੀ ਐਕਟੀਵਿਟੀ, ਅਤੇ ਉਹ ਉਹਨਾਂ ਦੀ ਮਜਬੂਰੀ ਆ ਫੇਸਬੁੱਕ ਦੀ, ਜਿਹੜੇ ਪੈਸੇ ਦਿੱਤੇ ਆ, ਅਤੇ ਇੰਨੇ 5,000 ਬੰਦਿਆਂ ਨੂੰ, 20,000 ਬੰਦਿਆਂ ਨੂੰ, 1,00,000 ਬੰਦਿਆਂ ਨੂੰ, 4,00,000 ਬੰਦਿਆਂ ਸਾਹਮਣੇ ਆਉਣੀ ਹੀ ਆਉਣੀ ਆ। ਕਈ ਫਿਰ ਪੈਸੇ ਜ਼ਿਆਦਾ ਲੈਂਦੇ ਨੇ, ਅਤੇ ਉਹ ਫਿਰ ਟੋਟਲ ਜਿੰਨੇ ਲੋਕ ਹੈਗੇ ਨੇ ਫੇਸਬੁੱਕ 'ਤੇ ਉਹਨਾਂ ਕੋਲ ਵੀ ਉਹ ਵੀਡੀਓ ਜਾਂ ਜੋ ਵੀ ਪੋਸਟ ਪਾਉਂਦੇ ਨੇ ਉਹ ਚਲੀ ਜਾਂਦੀ ਆ। ਚਲੋ, ਆਪਾਂ ਹੁਣ ਨਾਲ ਦੀ ਨਾਲ ਬ੍ਰੇਕ ਇੱਕ ਲੈ ਲੈਂਦੇ ਹਾਂ, ਬ੍ਰੇਕ ਤੋਂ ਬਾਅਦ ਕੋਸ਼ਿਸ਼ ਕਰਾਂਗੇ ਕੋਈ ਨਾ ਕਾਲ ਲੈਣ ਦੀ, ਨਹੀਂ ਤਾਂ ਫਿਰ ਲਾਲ ਬ੍ਰੇਕ ਲੈ ਰਹੇ, ਦੇਖਦੇ ਰਹੋ ਜਸ ਪੰਜਾਬੀ ਜੀ। ਗੱਲ ਅੱਜ ਚੱਲ ਰਹੀ ਸੀ ਸੋਸ਼ਲ ਮੀਡੀਆ ਦੀ, ਗੱਲ ਖਾਸ ਤੌਰ 'ਤੇ ਚੱਲ ਰਹੀ ਸੀ, ਸੋਸ਼ਲ ਮੀਡੀਆ ਚੰਗੀ ਚੀਜ਼ ਹੈਗੀ ਹੈ ਪਰ ਉੱਤੇ ਪੈਂਦੇ ਗੰਦ ਦੀ, ਉੱਥੇ ਕੋਈ ਲਿਮਿਟ ਜਿਹੜੀ ਨਹੀਂ ਹੈ ਕਿਸੇ ਚੀਜ਼ ਦੀ, ਉਹਦੀ ਅਸੀਂ ਅੱਜ ਜ਼ਿਕਰ ਕੀਤਾ। ਸੋ ਮੇਨ ਮੁੱਖ ਦੀ ਗੱਲ ਤਾਂ ਕਹਿੰਦੇ ਇੱਥੇ ਹੀ ਆ ਵੀ ਸੌਥ ਰਸਤਾ ਸਿਰ 'ਤੇ ਗੰਢ, ਅਤੇ ਜਿਵੇਂ ਬਹੁਤ ਸਾਰੇ ਲੋਕ ਖੋਲ੍ਹਦੇ ਹੀ ਨਹੀਂ ਹੈਗੇ, ਬਣਾਈ ਹੋਈ ਫੇਸਬੁੱਕ, ਕਦੇ ਖੋਲ੍ਹ ਲਈ ਠੀਕ ਹੈ ਉਹਨਾਂ ਵਾਸਤੇ ਠੀਕ ਹੈ, ਔਰ ਜ਼ਰੂਰੀ ਵੀ ਹੈ, ਵਟਸਐਪ ਜ਼ਰੂਰੀ ਹੈ, ਸਾਰਾ ਕੁਛ ਜ਼ਰੂਰੀ ਹੈਗਾ, ਪਰ ਮੁੱਖ ਦੀ ਗੱਲ ਤਾਂ ਇਹ ਹੈ ਵੀ ਅਸੀਂ ਉਹਨੂੰ ਵਰਤਦਾ ਕਿੰਨੇ ਵਰਤਦੇ ਕਿੰਨਾ ਕੁ। ਸੋ ਧਿਆਨ ਦੇ ਨਾਲ ਵਰਤੀਏ, ਅਤੇ ਜਿੰਨੀ ਜ਼ਰੂਰਤ ਹੈ ਉਨੀ ਵਰਤੀਏ ਤਾਂ ਠੀਕ ਹੈ, ਜਿੰਨ ਕੋਈ ਵੀ ਚੀਜ਼ ਐਕਸੈਸ ਦੇ ਵਿੱਚ ਅਸੀਂ ਕਰਦੇ ਹਾਂ ਤਾਂ ਉਹਦਾ ਹਮੇਸ਼ਾ ਨੁਕਸਾਨ ਹੁੰਦਾ, ਇਹ ਅਸੀਂ ਹਮੇਸ਼ਾ ਗੱਲ ਕਰੀ ਦੀ ਹੈ। ਸੋ ਉਮੀਦ ਕਰਦਾ ਜੇ ਅੱਜ ਦਾ ਪ੍ਰੋਗਰਾਮ ਤੁਹਾਨੂੰ ਵਧੀਆ ਲੱਗਿਆ ਹੋਏਗਾ, ਈਮੇਲ ਕਰ ਸਕਦੇ ਹੋ jaggi@jasbroadcasting.com ਜਾਂ ਫਿਰ info@jasbroadcasting.com, ਫੇਸਬੁੱਕ, ਟਵਿੱਟਰ ਤੋਂ ਇਲਾਵਾ ਵਟਸਐਪ ਨੰਬਰ ਜਾਂ ਫਿਰ ਮੇਰਾ ਸੈੱਲ ਨੰਬਰ 2094573328, ਕਿਤੇ ਵੀ ਸੰਪਰਕ ਕਰ ਸਕਦੇ ਹੋ। ਅਖੀਰ ਦੇ ਵਿੱਚ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਖੁਸ਼ ਰਹੋ, ਖੁਸ਼ ਰੱਖੋ, ਰੱਬ ਰਾਖਾ, ਜੀਵੇ ਪੰਜਾਬ, ਜੀਵੇ ਪੰਜਾਬੀ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਪਾਣੇ ਸਰਬੱਤ ਦਾ ਭਲਾ।